जी लैल साहब सत श्री अकाल। सत श्री अकाल गिल साहब। सत श्री अकाल जी। दोस्तों अज जिहड़ा असीं विशा चुणिआ है साडे खुंड चर्चा प्रोग्राम दे विच, कईआं नूं उह भैड़ा लगूगा ते कईआं नूं चंगा लगूगा। भैड़ा उहनां नूं लगूगा जिन्हां ते असीं तवे लावांगे, चंगा उहनां नूं लगूगा जिहड़े इस सिस्टम दे खिलाफ ने। सो दोस्तों अज असीं गल करांगे पंजाबी सिनेमा दी, पंजाबी फिल्मां दी, और पंजाबी मौसकी दी, पंजाबी गायकी दी। असीं रलमी मिलमी इस अज चर्चा असीं करांगे। तुहानू सब नू पता है कि पंजाबी फिल्मां दा लगभग सुनहरी दौर चल ही रहा है, और यह चलता रहे, खत्म ना होवे, इहदे लई सानू की करना पैना है, की सानू लोड़ है। उहदे लई असीं साडे सीनियर पत्रकार जिहड़े कि कैनेडा तो ने, सरी दी धरती तो, निरंजन सिंह जी लहल, NS लहल, जिहड़े खुद एक आर्टिस्ट भी रहे ने, आडियो कंपनी भी चलाउंदे रहे ने, फिल्मां दे विच भी इन्हां ने काफ़ी पैसा किसी टाइम पट्टिया कहूंगा मैं पट्टिया, इन्हां ने इन्हों के दोस्तों ने काफ़ी पंजाबी फिल्मों में पैसा पट्टिया, जी अज तक बर्बाद होकर रास नहीं आए, अद्धे तो मर भी गए बेचारे, अद्धे जे बचे ने वो अज तक आपके प्यो नूं गालां कढ़दे आए ने भी साडे प्यो ने पंजाबी फिल्मों से पैसा क्यों लाया। पैसा लाना माड़ी गल नहीं है, बहुत लोगों ने कमाई भी ने, बहुत लोगों ने गवाए भी ने, लेकिन पंजाबी सिनेमे का आने वाले समय च की भविख है, ये आप अज ठोस से गंभीर चर्चा करांगे। और जे तुहानूं चर्चा साडी पसंद आउंदी है इहनूं कृपा करके शेयर जरूर करियो, अपने कॉमेंट करो, लाइक करो, क्योंकि तुहाडा शेयरिंग जिहड़ा करन दा उह बहुत वधिया होना चाहिए, क्योंकि लोगों तक गल स्प्रैड होनी चाहिए है। उन्हां कलाकारां नूं असीं अज इक सुनेहा देना चाहुंदे आ, उन्हां जिहड़े फिल्म मेकर ने असीं उन्हां नूं सुनेहा देना चाहुंदे आ भी ए भाई थोड़ा जा कंट्रोल करो, गड्डी आउट ऑफ द वे जांदी नजर आ रही है। लैल साहब तुहाडा बहुत बहुत स्वागत है। तुसीं सोचोगे भी अज कुलवंत ने बड़ियां जिहड़ियां मरियां हुई रगां सी उह छेड़तियां, जिहड़ा पुराना करंट सी तुहाडे दे विच, कोई सिम समा सी जदों तुसीं धड़ाधड़ सिंगर लॉन्च करदे सी ते पंजाबी फिल्मां विच भी तुसीं रुख कीता, ते हुण उह तुहाडे जिहड़े सुत्ते कीड़े सी मैं फिर जगाउण लग्गिया। हालांकि तुसीं हुण कनेडा दी धरती ते बैठे हो मैनूं पता है, पर कनेडा जाके भी तुसीं पत्रकारी विच पूरे सरगर्म हो, की कहना चाहुंदे तुसीं अपने दौर दी गल दसो, जदों तुहाडे दौर दे विच तुहाडे दोस्त सी इक, उन्होंने भी फिल्म जट्टी 15 मुरब्बिआं वाली पत्नी कि बहुत कुछ उन्होंने बनाया सीगा, उस गल उस समय की गल दसो जो टेपा का जमाना सी, कैसटा का जमाना सी, उतो शुरू कर दे आपां जी। गल साहब सब तो पहला तुहाडा धन्नवाद जी, बहुत बहुत धन्नवाद है। तुसीं दुनिया भर के साडे साहित नाल जुड़े, गीत संगीत नाल जुड़े, पंजाबी सभ्याचार नाल जुड़े साढ़े दुनिया च बैठे स्रोतियां नूं भी मिलाउंदे हो, और उन्हां सारिआं स्रोतियां दा जिहड़े सानूं सुणदे ने, सानूं अपने विचार भेजदे ने, उन्हां सारिआं दा तहे दिलों शुक्रगुजार हैं, और सारिआं नूं मेरे वल्लों सति श्री अकाल। सति श्री अकाल। सो कहण दा भाव, अजिहा इशू जां विशा तुसीं शुरू कीता जिहड़ा पंजाबी फिल्म जगत दे नाल जुड़िआ होइआ, साडी पंजाबी सभ्याचार नाल जुड़िआ होइआ, ते पंजाबी सभ्याचार दी जदों गल करदे आ ते सानूं इह सभ्याचार जिहड़ा जां साडी जिहड़ी बोली है ये सानू मां तो मिलती है जो असीं जमदे हां जी, ये जमण वाली उस वेले जो साडी मां सानू जमन दिंदी है तो सानू दुध चों जिहड़ी है पंजाबी दी जां बोली दी सभ्याचार दी हौली हौली उंगली फड़ के सानू साडे मां ते प्यो इस सभ्याचार नाल जोड़दे ने, संस्कृति नाल जोड़दे ने, इतिहास दा नू जोड़दे ने। सो जदों असीं थोड़े जे जवान हुंदे आ ते आटोमैटिकली जदों असीं इस फिजा च गुजरदे आ ते फिर असीं उस फिजा चो बहुत कुछ जिहड़ा उह पालण दा यतन करदे, ग्रहण करदे, ग्रहण भी करदे आ। सो ग्रहण करदिआं करदिआं जदों पंजाबी दे सिनेमे दा दौर आउंदा, एक दौर उह वी सी जदों सिनेमे दा पंजाबी दा जिहड़ा दौर सी उह खत्म सी, तां सिर्फ ते सिर्फ असीं जिहड़ी आ बॉम्बे दीआं हिंदी फिल्मां वल वेखदे हुंदे सां। वक्त आया पंजाब दी धरती नाल साडे कुछ इहो जिहे आर्टिस्ट जम्मे पैदा होए जिन्हां ने पंजाबी सभ्याचार नूं लोकां च जिहड़ियां साडे रिश्ते सी, साडी बोली सी, साडे जिहड़े खेतीबाड़ी नाल संबंधित सी, साडियां जिहड़ियां भावनावां सी, जां साडे कम करदे कामियां दीआं जिहड़ियां सारा कुछ सी, उहनूं बयान करन वास्ते इक अजिहे प्रोजैक्ट ते कम करदे सी जिहदे नाल लोकां च चेतना पैदा हुंदी सी ते इंटरटेनमेंट हुंदी सी जी, मनोरंजन भी हुंदा सी ते चेतना भी पैदा हुंदी सी। बिल्कुल, कुछ अजिहा दौर भी असीं वेख्या जिस वेले ਉਹ ਦੌਰ ਸੀ, ਭਾਵੇਂ ਉਹ ਮੈਂ ਉਸ ਵੇਲੇ ਵੀ ਗੱਲ ਕਰਦੇ ਸੀ ਕਿਉਂਕਿ ਅਸੀਂ ਉਸ ਵੇਲੇ 1980 ਤੋਂ ਲੈ ਕੇ
अप टू डेट तक मतलब जो थिएटर ना जुड़े रहे क्योंकि तो साढ़े गुरु जोड़े साढ़े मरहूम गुरशरण सिंह भाजी जिन्होंने असं मन्ना सिंह भी कहने असं उन्हों की निर्देशना हेठ बहुत कुछ सीख्या जी। अमृतसर साडा जिहड़ा असी रंगमंच सी उहदे तो शुरू करके फिर असी हंसा सिंह होणा नाल बहुत वड्डे पद्धर ते असी 5 साल लगातार स्टेज जिहड़ी उह सांझी कीती थिएटर दी कीती चेतना सी सभ्याचारक मेले नाटक करवाउणे सारा कुछ करन लोकां दी इंटरटेनमेंट जिहड़ा सी उह साडी स्टेज तों उहनां दा मनोरंजन सी ते उहनां दीआं दुख तकलीफां जां दुखां दा सुखां दा साडे रहन सहन दा साडे खाण पीण दा साडे रिश्तियां दा साडे सभ्याचारक इतिहास दा साडे धार्मिक विरसे दा गुरुआं तों लैके भगतां तक भट्टां तक दी जिहड़ियां कहानियां सी असीं उहनां नूं स्टेजां दे उत्ते जिहड़ा सी उह बाखूब पात्रता करके दिखाउंदे रहे आ ते लोक बहुत वड्डे पद्धर ते साडे नाल जुड़दे रहे। इक वक्त आया वक्त तों बाद पंजाबी जिहड़ा सिनेमा सी उह इस दौर च आ गया कि भावें उह साडी धरती नाल जुड़िया नहीं सी क्योंकि जिस वेले पंजाबी दी गल करदे सी गग्गू गिल होणी जां जोगराज सिंह होणी जां वरिंदर जी जिहड़े पहिलां साडे मरहूम ने उह पंजाबी दे उस नूं मतलब शुरू करदे सी प्रोजैक्ट लैंदे सी जिहड़ा वाकई लोकां नाल जुड़िया हुंदा सी लोकां नाल जिहड़ा विचरदा सी पर उहदे विचरण तों बाद फिर असीं उह कुछ करना शुरू करता जिहड़ा जगीरदारी सिस्टम सी जी जी उदों बंदूकां दा बहुत वड्डे पद्धर ते मतलब जिप्सियां जाणा आ करना और उदो एक गल स्पष्ट आ गई थी भी पंजाबी फिल्में दा जिहड़ा दौर है खत्म होण जा रहा है इन्हें इहदे ते कुछ ना कुछ इहनूं मतलब विसारा जाके क्योंकि साडे जिंदगी नाल जुड़िया होया नहीं सी जी। लै साहिब पंजाब दे अंदर मैं गल टुट जू जी पंजाब दे अंदर इहो जिहा जगीरू सिस्टम नहीं सी इदां दे जिमीदार नहीं सी जट नहीं सी इदां दा सिस्टम नहीं सी भी उह गलां च बंदूकां पा के ते जमीनां दे जिहड़े कब्जे इदां लैंदे हुंदे फिल्मां दे दौरान आपां अपना पिछोकड़ विखाउंदे रहे आ इदां करदे रहे ते ਉਹ ਦੌਰ ਸਾਡਾ ਜਿਹੜਾ ਸੀ ਫਿਰ ਪਛਾਣ ਨੂੰ ਮੁੜਿਆ। ਅੱਜ ਕੀ ਅੱਜ ਦੀ ਜਿਹੜੀ ਗੱਲ ਕਰ ਰਹੇ ਆ ਅੱਜ ਪੰਜਾਬੀ ਦਾ ਜਿਹੜਾ ਸਾਡਾ ਮਤਲਬ ਫਿਲਮ ਜਗਤ ਹੈ ਉਹ ਫਿਰ ਆਪਣੇ ਪੁਰਾਣੇ ਦੌਰ ਨੂੰ ਜਾਣੀ ਸ਼ੁਰੂ ਹੋ ਗਈ ਹੈ ਜੀ। ਉਹਦੇ ਅੰਦਰ ਜਿਹੜਾ ਮਤਲਬ ਜਿਹੜਾ ਸਾਡੀ ਮਤਲਬ ਜੋ ਕਹਿਣਾ ਚਾਹੁੰਦੇ ਸੀ ਇੱਕੋ ਤਰ੍ਹਾਂ ਦੀਆਂ ਫਿਲਮਾਂ ਇੱਕੋ ਤਰ੍ਹਾਂ ਦਾ ਜਿਹੜਾ ਉਹ ਪਾਤਰਤਾ ਇੱਕੋ ਤਰ੍ਹਾਂ ਦਾ ਸਾਰਾ ਕੁਝ ਹੋਣ ਕਰਕੇ ਜਿਹੜਾ ਉਹ ਫਲਾਪ ਜਿਹੜਾ ਆਉਣਾ ਸ਼ੁਰੂ ਹੋਇਆ ਉਹ ਫਿਰ ਦੁਬਾਰਾ ਜਿਹੜਾ ਹੁਣ ਧਰਤੀ ਤੇ ਸ਼ੁਰੂ ਹੋ ਗਿਆ। ਲੈਣ ਮੈਂ ਲੈਲ ਸਾਹਿਬ ਇੱਕ ਗੱਲ ਤੁਹਾਨੂੰ ਯਾਦ ਹੋਵੇ ਫਿਲਮਾਂ ਜਿਵੇਂ ਬਣੀਆਂ ਪਹਿਲਾਂ ਨਾਨਕ ਨਾਮ ਜਹਾਜ਼ ਹੈ ਜੀ ਜਦੋਂ ਨਾਨਕ ਨਾਮ ਜਹਾਜ਼ ਹੈ ਫਿਲਮ ਆਈ ਸੀ ਤਾਂ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਲੈਲ ਸਾਹਿਬ ਜੀ ਲੋਕ ਜੁੱਤੀਆਂ ਤੇ ਚੱਪਲਾਂ ਬਾਹਰ ਲਾ ਕੇ ਥੀਏਟਰ ਦੇ ਵਿੱਚ ਜਾਂਦੇ ਹੁੰਦੇ ਸੀ ਬਿਲਕੁਲ ਸਿੰਗਲ ਸਕਰੀਨ ਟਾਕੀਆਂ ਹੁੰਦੀਆਂ ਸੀ ਤੇ 1 ਰੁਪਿਆ 1.5 ਰੁਪਿਆ ਟਿਕਟ ਹੁੰਦੀ ਸੀ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਜੈ ਮਾ ਸੰਤੋਸ਼ੀ ਫਿਲਮ ਆਈ ਬਾਬਾ ਬਾਲਕ ਨਾਥ ਆਈ ਉਸ ਤੋਂ ਬਾਅਦ ਨਿੰਮੋ ਆਈ ਜਾਰੀ ਜੱਟ ਦੀ ਆਈ ਠੀਕ ਹੈ ਨਾ ਬਹੁਤ ਸਾਰੀਆਂ ਫਿਲਮਾਂ ਸੀ ਪਿੰਡ ਦੀ ਕੁੜੀ ਹੋ ਗਿਆ ਉੜੀਕਾ ਹੋ ਗਿਆ ਇੰਨੀਆਂ ਫਿਲਮਾਂ ਦੀ ਗਿਣਤੀ ਮੈਂ ਜੇ ਗਿਣਾਉਂ ਗਿਣ ਲੱਗ ਜਾ ਤਾਂ ਬੜੀ ਲੰਬੀ ਲਿਸਟ ਹੈ ਉਹ ਲੋਕਾਂ ਦੀ ਕਚਹਿਰੀ ਤੇ ਖਰੀਆਂ ਉਤਰੀਆਂ ਗਾਣਾ ਸੀ ਚਿੱਠੀ ਮੇਰੇ ਢੋਲ ਨੂੰ ਭਜਾਈ ਬੇ ਕਬੂਤਰਾ ਹੈ ਨਾ ਬਾਸ ਸਾਈਂ ਰੱਬ ਦਾ ਪਵਾਈ ਬੇ ਕਬੂਤਰਾ ਦੁੱਲਾ ਪੱਟੀ ਕਹਿਣ ਦਾ ਮਤਲਬ ਮੇਰਾ ਇਹ ਹੈ ਲੈਲ ਸਾਹਿਬ ਜਦੋਂ ਫਿਲਮਾਂ ਬਣਦੀਆਂ ਸੀ ਤਾਂ ਉਦੋਂ ਬੰਬੇ ਦੇ ਜਿਹੜੇ ਮੇਕਰ ਸੀ ਜਿਹੜੇ ਪੰਜਾਬ ਤੋਂ ਬਿਲੋਂਗ ਕਰਦੇ ਸੀ ਪ੍ਰਿਥਵੀਰਾਜ ਕਪੂਰ ਵਰਗੇ ਦੇਵਾਨੰਦ ਸਾਹਿਬ ਵਰਗੇ ਰਜਿੰਦਰ ਕੁਮਾਰ ਵਰਗੇ ਹੋਰ ਬਹੁਤ ਸਾਰੇ ਫਨਕਾਰ ਸੀ ਜਿਨ੍ਹਾਂ ਨੇ ਰਾਜ ਕਪੂਰ ਵਰਗੇ ਜਿਨ੍ਹਾਂ ਨੇ ਪੰਜਾਬੀ ਸਿਨੇਮੇ ਵਿੱਚ ਕੰਮ ਕੀਤਾ ਕਾਰਨ ਕੀ ਸੀ ਉਹਨਾਂ ਦੀ ਦਿਲੀ ਇੱਛਾ ਸੀ ਕਿ ਯਾਰ ਸਾਡੀ ਅਸੀਂ ਮਾਂ ਬੋਲੀ ਤਾਂ ਸਾਡੀ ਪੰਜਾਬੀ ਹੈ ਨਾ ਅਸੀਂ ਪੰਜਾਬੀਅਤ ਤੋਂ ਬਿਲੋਂਗ ਕਰਦੇ ਹਾਂ ਅਸੀਂ ਗੁਰਦਾਸਪੁਰ ਤੋਂ ਬਿਲੋਂਗ ਕਰਦੇ ਹਾਂ ਅਸੀਂ ਬਟਾਲੇ ਤੋਂ ਬਿਲੋਂਗ ਕਰਦੇ ਹਾਂ ਅਸੀਂ ਅੰਮ੍ਰਿਤਸਰ ਤੋਂ ਪਿਛੋਕੜ ਤੋਂ ਬਿਲੋਂਗ ਕਰਦੇ ਹਾਂ ਅਸੀਂ ਪਾਕਿਸਤਾਨ ਪਿਸ਼ਾਵਰ ਤੋਂ ਕਰਦੇ ਹਾਂ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਕਿ ਅਸੀਂ ਪੰਜਾਬੀ ਸਿਨੇਮੇ ਲਈ ਕੁਛ ਨਾ ਕੁਛ ਕਰੀਏ ਔਰ ਉਹਨਾਂ ਲੋਕਾਂ ਨੇ ਕੀਤਾ ਵੀ ਉਹ ਫਾਰਮੂਲੇ ਸਫਲ ਵੀ ਹੋਏ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਲੇਕਿਨ ਲੈਲ ਸਾਹਿਬ ਪੰਜਾਬੀ ਫਿਲਮਾਂ ਦਾ ਦੌਰ ਬਹੁਤ ਅੱਛਾ ਗਿਆ ਉਹ ਇਹ 'ਚ ਕੋਈ ਨੋ ਡਾਊਟ ਪੰਜਾਬੀ ਫਿਲਮਾਂ ਦਾ ਪੰਜਾਬੀ ਗੀਤਾਂ ਦਾ ਪੰਜਾਬੀ ਸੰਗੀਤ ਦਾ ਆਪਣਾ ਇੱਕ ਬੋਲਬਾਲਾ ਸੀ ਕਿਸੇ ਸਮੇਂ ਉਸ ਤੋਂ ਬਾਅਦ ਤੁਹਾਡੇ ਵਾਲੀ ਗੱਲ ਆ ਗਈ ਵੀ ਜੱਟਵਾਦ ਆ ਗਿਆ ਵਰਿੰਦਰ ਸਾਹਿਬ ਮੈਦਾਨ ਦੇ ਵਿੱਚ ਆ ਗਏ ਸਤੀਸ਼ ਕੌਲ ਆ ਗਿਆ ਭਾਵਨਾ ਭੱਟ ਲੈ ਸਾਹਿਬ ਇੱਕ ਮਿੰਟ ਦੇ ਦਿਓ ਭਾਵਨਾ ਭੱਟ ਵਰਗੇ ਆ ਗਏ ਠੀਕ ਹੈ ਨਾ ਮੁਹੰਮਦ ਸਦੀਕ ਸਾਹਿਬ ਹੋ ਗਏ ਰਣਜੀਤ ਕੌਰ ਹੋ ਗਏ ਠੀਕ ਹੈ ਜੁਗੇਸ਼ ਛਾਵੜਾ ਹੋ ਗਿਆ ਬਹੁਤ ਸਾਰੇ ਇਸ ਤਰ੍ਹਾਂ ਦੇ ਨਾਂ ਨੇ ਜੇ ਆਪਾਂ ਨਾਂ ਲੈਣ ਜੇ ਰਜਾ ਮੁਰਾਦ ਸਾਹਿਬ ਉਹ ਵੀ ਪੰਜਾਬੀ ਫਿਲਮਾਂ 'ਚ ਉਹਨਾਂ ਦਾ ਜੀ ਬਿਲਕੁਲ ਬਿਲਕੁਲ ਸੀ ਫਿਰ ਰਾਜ ਬੱਬਰ ਦੀ ਐਂਟਰੀ ਹੁੰਦੀ ਹੈ ਚੰਨ ਪਰਦੇਸੀ ਰਾਹੀਂ ਫਿਰ ਉਸ ਤੋਂ ਬਾਅਦ ਹੋਰ ਬੜੇ ਜਿਹੜੇ ਫਨਕਾਰ ਸੀ ਉਹ ਪੰਜਾਬੀ ਸਿਨੇਮਾ ਦੇ ਵਿੱਚ ਪ੍ਰਵੇਸ਼ ਕਰਦੇ ਨੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਪੰਜਾਬੀ ਫਿਲਮ ਬਣਾਉਣੀ ਉਦੋਂ ਵੀ ਔਖੀ ਸੀ ਲੈਲ ਸਾਹਿਬ
ਉਦੋਂ ਵੀ ਇੱਕ ਪ੍ਰੋਡਿਊਸਰ ਦੇ ਸਹਾਰੇ ਪੰਜਾਬੀ ਫਿਲਮ ਨਹੀਂ ਸੀ ਬਣ ਸਕਦੀ। ਇਹ ਗੱਲ ਬਿਲਕੁਲ ਦਰੁਸਤ ਹੈ। ਉਸ ਵੇਲੇ ਜਿਹੜਾ ਸਾਡਾ ਜਿਹੜਾ ਵਪਾਰਕ ਵਾਲੀ ਗੱਲ ਘੱਟ ਸੀ, ਘੱਟ ਸੀ। ਅਸੀਂ ਉਸ ਵੇਲੇ ਕੀ ਸਮਝਦੇ ਸੀ, ਜਿੰਨੇ ਵੀ ਸਾਡੇ ਪੰਜਾਬ ਤੋਂ ਗਏ ਹੋਏ ਬੰਬੇ ਆਰਟਿਸਟ ਸੀ, ਜਿਵੇਂ ਤੁਸੀਂ ਰਾਜਾ ਮਰਾਦ ਦੀ ਗੱਲ ਕੀਤੀ ਹੈ, ਸਾਨੀ ਸਾਹਿਬ ਦੀ ਗੱਲ ਕੀਤੀ ਹੈ, ਜਾਂ ਕਪੂਰ ਸਾਹਿਬ ਦੀ ਗੱਲ ਕੀਤੀ ਹੈ, ਧਰਮਿੰਦਰ ਹੈ, ਸਾਰੇ ਇਹ ਆਰਟਿਸਟ ਜਿਹੜੇ ਸੀ, ਇਹ ਸਿਰਫ ਆਪਣੀ ਕਲਾ ਦੇ ਕਰਕੇ, ਇੱਕ ਕਲਾ ਦੇ ਕਰਕੇ ਲੋਕਾਂ ਦੇ ਅੰਦਰ ਉਹ ਪਾਤਰਤਾ ਨਿਭਾਈ ਜੋ ਲੋਕਾਂ ਨੂੰ ਜ਼ਰੂਰਤ ਸੀ, ਜਿਹਦੇ ਲਈ ਲੋਕ ਚਾਹੁੰਦੇ ਸੀ ਵੀ ਸਾਡੀ ਧਰਤੀ ਨਾਲ ਜੁੜਿਆ ਰਹੇ, ਸਾਡੇ ਖਾਣੇ ਨਾਲ, ਪੀਣੇ ਨਾਲ, ਰਹਿਣ ਸਹਿਣ ਨਾਲ ਜੁੜਿਆ ਰਹੇ। ਤੇ ਜਦੋਂ ਸਾਡੀ ਸਕ੍ਰਿਪਟ ਜਿਹੜੀ ਹੈ ਅਸੀਂ ਇਸ ਢੰਗ ਦੀ ਵਪਾਰਕ ਲੈ ਜਾਂਦੇ ਹਾਂ, ਤੇ ਉਹਦੇ 'ਚ ਫਿਰ ਆ ਕੇ ਅੰਤਰ ਜ਼ਰੂਰ ਆਉਂਦਾ, ਕਿਉਂਕਿ ਉਸ ਵੇਲੇ ਵੀ ਜਿਹੜਾ ਫਿਲਮ ਜਗਤ ਦਾ ਜਿਹੜਾ ਸਾਡਾ ਪੰਜਾਬੀ ਜਿਹੜਾ ਸਿਨੇਮਾ ਸੀ ਉਹ ਡਾਊਨ ਹੋਣ ਦਾ ਕਾਰਨ ਇਹ ਸੀ ਵੀ ਕੁਛ ਇਹੋ ਜਿਹੇ ਸਾਡੇ ਵਿੱਚ, ਮਤਲਬ ਜਿੱਦਾਂ ਇੱਦਾਂ ਦੇ ਮਤਲਬ ਸਾਡੀਆਂ ਸਕ੍ਰਿਪਟਸ ਆ ਗਈਆਂ, ਕਹਾਣੀਆਂ ਆ ਗਈਆਂ ਜਿਹੜੀਆਂ ਪੰਜਾਬ ਦੇ ਲੋਕਾਂ ਨਾਲ ਢੁੱਕਵੀਆਂ ਨਹੀਂ ਸੀ। ਉਸ ਵੇਲੇ ਦਾ ਇੱਕ ਦੌਰ ਆਇਆ ਸੀ, ਵਪਾਰਕ ਵੀ ਆਇਆ ਸੀ, ਕਿਉਂਕਿ ਉਹ ਫਸਲੇ ਕਈ ਜਿਹੜੇ ਪ੍ਰੋਡਿਊਸਰ ਸੀ, ਕਿਉਂਕਿ ਤੁਸੀਂ ਆਪ ਹੀ ਕਿਹਾ ਵੀ ਪ੍ਰੋਡਿਊਸਰਾਂ ਦੇ ਬਿਨਾਂ ਕੋਈ ਇਹੋ ਜਿਹੀ ਫਿਲਮ ਨਹੀਂ ਚੱਲਦੀ, ਕਿਉਂਕਿ ਪੈਸਾ ਤੇ ਉਹਨਾਂ ਲਾਉਣਾ। ਮੈਂ ਆਪਣੀ ਗੱਲ ਛੋਟੀ ਜਿਹੀ ਨਾਲ ਜੋੜਨਾ, 1990 ਦੇ ਕਰੀਬ ਮੈਂ ਮਤਲਬ ਜਿਹੜੀ ਹੈ ਪ੍ਰਭਾਵਿਤ ਹੋ ਕੇ, ਕਿਉਂਕਿ ਆਲਰੇਡੀ ਕਲਚਰ ਨਾਲ ਜੁੜੇ ਹੋਏ ਸਾਂ, ਤੇ ਸੰਗਮ ਮਿਊਜ਼ਿਕ ਕੰਪਨੀ ਬਣਾ ਲਈ। ਕੰਪਨੀ ਬਣਾਈ, ਉਸ ਵੇਲੇ ਕੋਈ ਇਹ ਚੈਨਲ ਪ੍ਰਾਈਵੇਟ ਚੈਨਲ ਨਹੀਂ ਸੀ ਹੁੰਦਾ, ਸਿਰਫ ਦੂਰਦਰਸ਼ਨ ਅੰਮ੍ਰਿਤਸਰ, ਦੂਰਦਰਸ਼ਨ ਜਲੰਧਰ ਤੇ ਦਿੱਲੀ, ਦੂਰਦਰਸ਼ਨ ਦਿੱਲੀ ਹੁੰਦਾ ਸੀ, ਇਹ ਸਰਕਾਰੀ ਚੈਨਲ ਸੀਗੇ, ਪ੍ਰਾਈਵੇਟ ਚੈਨਲ ਕੋਈ ਨਹੀਂ ਸੀ। ਤੇ ਉਸ ਵੇਲੇ ਕੀ ਹੋਇਆ, ਜਦੋਂ ਅਸੀਂ ਕੰਪਨੀ ਬਣਾਈ, ਕੈਸਟਾਂ ਟੇਪਾਂ ਦਾ ਰਿਵਾਜ਼ ਸੀ, ਤੇ ਟੇਪਾਂ ਜਿਹੜੀਆਂ ਸੀ ਉਹ ਮਾਰਕੀਟ 'ਚ ਦੇਣੀਆਂ, ਸਿੰਗਰ ਜਿਹੜੇ ਸੀ ਉਹ ਸਾਡੇ ਕੋਲ ਆਪ ਆਉਂਦੇ ਸੀ, ਅਸੀਂ ਕੰਪਨੀਆਂ ਪੈਸੇ ਲਾਉਂਦੀਆਂ ਸੀ ਸਿੰਗਰਾਂ ਦੇ ਉੱਤੇ, ਸਿੰਗਰ ਤੇ ਪੈਸਾ ਲਾਉਂਦੀਆਂ ਸੀ ਵੀ ਚਲੋ ਘੱਟੋ ਘੱਟ ਕੰਪਨੀ ਚੱਲੂਗੀ ਕੁਛ। ਤਾਂ ਮੈਂ ਇੱਕ ਵਾਰੀ ਯਾਦ ਆ ਮੈਨੂੰ ਵੀ ਕੰਪਨੀ ਦੇ ਦੌਰਾਨ ਇੱਕ ਵਾਰ ਕੀ ਹੋਇਆ, ਮੈਂ ਗੀਤ ਰਿਕਾਰਡ ਕਰਨਾ ਸੀ, ਗੀਤ ਰਿਕਾਰਡ ਕੀਤਾ, ਆਰਟਿਸਟ ਆਪਣੇ ਪੈਸੇ ਲੈ ਗਿਆ, ਕੈਮਰੇ ਵਾਲਾ ਆਪਣੇ ਲੈ ਗਿਆ, ਸਾਰੇ ਆਪਣੇ ਲੈ ਗਏ, ਤਾਂ ਮੈਂ ਇਕੱਲਾ ਬੰਦਾ ਰਕਸ਼ਾ ਲੱਭਦਾ ਫਿਰਾਂ, ਉਹ ਕਾਰਾਂ ਤੇ ਸਕੂਟਰਾਂ ਤੇ ਆਏ, ਮੋਟਰਸਾਈਕਲਾਂ ਤੇ ਆਏ, ਤਾਂ ਮੈਂ ਰਕਸ਼ਾ ਲੱਭ ਰਿਹਾ ਸੀ ਵੀ ਮੈਨੂੰ ਰਕਸ਼ੇ ਤੇ ਕੋਈ ਘਰ ਤੇ ਪਹੁੰਚਾ ਦੇ। ਇੱਕ ਪ੍ਰੋਡਿਊਸਰ ਦੀ ਇਹ ਹਾਲਤ ਉਸ ਵੇਲੇ ਵੀ ਹੋ ਚੁੱਕੀ ਸੀ, ਤੇ ਅੱਜ ਫਿਰ ਉਹੀ ਗੱਲ, ਦੌਰ ਸ਼ੁਰੂ ਹੋਇਆ, ਦੌਰ ਇਸ ਕਰਕੇ ਸ਼ੁਰੂ ਹੋਇਆ ਵੀ ਅਸੀਂ ਵਪਾਰਕ ਸ਼ੁਰੂ ਹੋ ਗਏ। ਅੱਜ ਤੁਸੀਂ ਹਰ 8 ਦਿਨਾਂ ਬਾਅਦ, ਹਫ਼ਤੇ ਬਾਅਦ 7 ਜਾਂ 8 ਫਿਲਮਾਂ ਆਉਂਦੀਆਂ, 8 ਫਿਲਮਾਂ ਜਿਹੜੀਆਂ ਨੇ ਉਹਨਾਂ ਦਾ ਸਟੋਰੀ, ਸਕ੍ਰਿਪਟ, ਉਹਨਾਂ ਦਾ ਸਾਰਾ ਕੁਛ, ਇਹ ਫਰਕ ਸਿਰਫ ਇੰਨਾ ਹੀ ਪਿਆ, ਪਲੇਸ ਦਾ ਪੈ ਗਿਆ, ਜਗ੍ਹਾ ਦਾ ਪੈ ਗਿਆ, ਲੋਕੇਸ਼ਨਾਂ ਦਾ ਫਰਕ ਪੈ ਗਿਆ, ਪਰ ਪ੍ਰੋਡਿਊਸਰ ਨੂੰ ਇਸ ਢੰਗ ਨਾਲ, ਸਾਡੇ ਆਰਟਿਸਟ ਜਿਹੜੇ ਨੇ ਇਸ ਢੰਗ ਨਾਲ ਮਤਲਬ ਜਿਹੜੇ ਉਹ ਐਕਸਪੈਕਟ ਕਰਦੇ ਨੇ ਵੀ ਇਹ ਤਾਂ ਫਿਲਮ ਦਾ ਜਿਹੜੀ ਸਟੋਰੀ ਤੁਸੀਂ ਲੈ ਕੇ, ਮੈਂ ਤੁਹਾਨੂੰ ਦਿਖਾ ਰਿਹਾ, ਇਹ ਸਟੋਰੀ ਬਹੁਤ ਵਧੀਆ। ਕਾਰਨ ਕੀ ਹੈ, ਹੁਣ ਇੱਕ ਬਿਜ਼ਨਸਮੈਨ ਹੈ, ਪ੍ਰੋਡਿਊਸਰ ਹੈ, ਉਹਦੇ ਮਨ 'ਚ ਇੱਕ ਪੰਜਾਬੀ ਸੱਭਿਆਚਾਰ ਲਈ ਇੱਕ ਤਾਂਘ ਵੀ ਹੈ ਵੀ ਮੈਂ ਪੈਸਾ ਲਾਵਾਂ, ਪੰਜਾਬੀ ਸਾਹਿਤ ਲਈ ਲਾਵਾਂ, ਪੰਜਾਬੀ ਸੱਭਿਆਚਾਰ ਲਈ ਲਾਵਾਂ, ਕੁਛ ਨਾ ਕੁਛ ਲੋਕਾਂ ਨੂੰ ਆਪਣੀ ਜ਼ਿੰਦਗੀ 'ਚੋਂ ਦਿਆਂ। ਪਰ ਸਾਡੇ ਆਰਟਿਸਟ ਜਿਹੜੇ ਨੇ ਉਹਦਾ ਨਜਾਇਜ਼ ਫਾਇਦਾ ਕਿਵੇਂ ਉਠਾ ਰਹੇ ਨੇ? ਹਰ ਆਰਟਿਸਟ ਜਿਹੜਾ ਆਪਣੀ ਫੀਸ ਜਿਹੜੀ ਆ ਕਰੋੜਾਂ 'ਚ ਆਪਣੀ ਜੇਬ 'ਚ ਪਾ ਲੈਂਦਾ, ਜੇਬ 'ਚ ਪਾ ਕੇ ਤੁਰ ਪੈਂਦਾ, ਕੈਮਰੇ ਵਾਲਿਆਂ ਨੇ ਆਪਣੀ ਫੀਸ ਲੈ ਜਾਣੀ ਆ, ਆਰਟਿਸਟਾਂ ਨੇ ਆਪਣੀ ਲੈ ਜਾਣੀ ਆ, ਲੇਬਰ ਨੇ ਆਪਣੀ ਲੈ ਜਾਣੀ ਆ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਪੰਜਾਬੀ ਸਿਨੇਮਾ ਬੰਦ ਕਰ ਦਈਏ ਜਾਂ ਪੰਜਾਬੀ ਸਿਨੇਮੇ ਦੇ ਜਿਹੜੇ ਉਹ ਕਾਰੋਬਾਰ ਬੰਦ ਕਰੀਏ, ਕਾਰੋਬਾਰ ਨਹੀਂ, ਕਿਉਂਕਿ ਕਾਰੋਬਾਰ ਨਾਲ ਜੁੜੇ ਹੋਏ ਸਾਡੇ ਉਹ ਲੋਕ ਨੇ ਜਿਹੜੇ ਵਿਚਾਰੇ ਉਹ ਲਾਈਟ ਮੈਨ ਨੇ, ਜਿਹੜੇ ਵਿਚਾਰੇ ਕੈਮਰੇ ਨੂੰ ਆਪਰੇਟ ਕਰਦੇ ਨੇ ਜਾਂ ਕੁਛ ਹੋਰ, ਕੈਮਰਾਮੈਨ ਨੇ, ਹੈਂਡ ਟੂ ਮਾਊਥ ਜਾਂ ਹੈਂਡ ਟੂ ਮਾਊਥ ਨੇ, ਜਿਨ੍ਹਾਂ ਨੂੰ ਸਿਰਫ ਕੋਈ 500 ਦਿਹਾੜੀ ਹੈ, ਕਿਸੇ ਦੀ 1000 ਦਿਹਾੜੀ ਹੈ। ਪਰ ਸਵਾਲ ਤੇ ਆ ਵੀ ਜਿਹੜੇ ਆਰਟਿਸਟ ਜਿਹੜੇ ਸਾਡੇ ਨੇ, ਉਹ ਆਰਟਿਸਟ ਜਿਹੜੇ ਨੇ ਅੱਜ ਕਰੋੜਾਂ ਰੁਪਈਆ ਇੱਕ ਫਿਲਮ ਦਾ ਲੈਂਦੇ ਨੇ, ਫਿਲਮ ਚੱਲੇ ਨਾ ਚੱਲੇ ਉਹਨਾਂ ਨੂੰ ਕੋਈ ਮਤਲਬ ਨਹੀਂ ਹੈ, ਉਹਨਾਂ ਆਪਣੇ ਪੈਸੇ ਲੈਣੇ ਆ, ਪੈਸੇ ਲੈ ਕੇ ਦੂਜੀ ਫਿਲਮ ਸਾਈਨ ਕਰਨੀ ਆ, ਤੀਜੀ ਕਰ ਦੇਣੀ ਆ, ਚੌਥੀ ਕਰ ਦੇਣੀ ਆ, ਕਿਤੇ ਹੈਲੀਕਾਪਟਰ ਕਿਰਾਏ ਤੇ ਲਏ ਜਾ ਰਹੇ, ਕਿਤੇ ਜਹਾਜ਼ ਕਿਰਾਏ ਤੇ ਲਏ ਜਾ ਰਹੇ ਨੇ। ਹੁਣ ਜਦੋਂ ਤੁਸੀਂ ਇਹ ਵੇਖੋ ਗਿੱਲ ਸਾਹਿਬ, ਜੇ 7 ਫਿਲਮਾਂ ਜਾਂ 8 ਫਿਲਮਾਂ ਇੱਕ 2 ਮਹੀਨਿਆਂ 'ਚ ਜਾਂ ਮਹੀਨੇ 'ਚ ਜਾਂ 15 ਦਿਨਾਂ 'ਚ ਆ ਜਾਣ, ਤੇ ਲੋਕਾਂ ਦੀ ਜਿਹੜੀ ਤਾਕਤ ਹੈ, ਖਰੀਦ ਸ਼ਕਤੀ ਆ, ਉਹ ਕਿੰਨੀ ਆ? ਲੋਕ ਤੇ ਆਪਣੀ ਰੋਟੀ ਦਾ ਗੁਜ਼ਾਰਾ ਮੁਸ਼ਕਲ ਕਰਦੇ ਨੇ। ਸਭ ਤੋਂ ਵੱਡਾ ਸਵਾਲ ਉਹ 7 ਫਿਲਮਾਂ ਇੱਕ ਹਫ਼ਤੇ 'ਚ ਜਿਹੜੀਆਂ ਤੁਸੀਂ ਲਾਂਚ ਕਰਤੀਆਂ ਜਾਂ 15 ਦਿਨਾਂ 'ਚ ਕਰਤੀਆਂ, ਉਹਨਾਂ ਨੂੰ ਕਿਵੇਂ ਵੇਖੂਗਾ? ਅੱਜ ਸਿਨੇਮਾ ਇੰਨਾ ਮਹਿੰਗਾ ਹੋ ਗਿਆ ਵੀ 300 ਰੁਪਈਏ ਤੋਂ ਘੱਟ ਟਿਕਟ ਨਹੀਂ ਆਉਂਦੀ। ਜੇ 300 ਰੁਪਈਏ ਦੀ ਟਿਕਟ ਆ ਤੇ ਇਕੱਲਾ ਬੰਦਾ ਤੇ ਘਰ ਦਾ ਜਾਏਗਾ ਨਹੀਂ, ਪਰਿਵਾਰ ਦੇ 3 ਜਾਂ 4 ਮੈਂਬਰ ਜਾਂ 2 ਮੈਂਬਰ ਵੀ ਮੰਨ ਲਾ ਲਓ, ਤੇ ਟਿਕਟਾਂ ਲੈ ਕੇ ਗੱਡੀ ਤੇ ਜਾਏਗਾ, ਉੱਥੇ ਜਾ ਕੇ ਫਿਰ ਕੋਲਡ ਡਰਿੰਕ ਵੀ ਪੀਏਗਾ, ਕੁਝ ਹੋਰ ਚੀਜ਼ਾਂ ਵੀ ਖਾਏਗਾ। ਇੱਕ ਫਿਲਮ ਤੁਹਾਨੂੰ 2 ਜਾਂ 2500 'ਚ ਪੈਂਦੀ ਹੈ। ਹੁਣ ਕਿਹੜਾ ਬੰਦਾ ਹੈਗਾ ਜੇ ਹਫ਼ਤੇ 'ਚ 10,000 ਰੁਪਈਆ ਤੁਹਾਡੀ ਫਿਲਮ 'ਤੇ ਲਾਏਗਾ?
ਤੁਸੀਂ ਲਗਾਤਾਰ ਇੱਕ ਦੂਜੇ ਨੂੰ ਡਾਊਨ ਕਰਨ ਵਾਸਤੇ ਆਪਣੀ ਪ੍ਰੈਸ ਇਸ਼ੂ ਨੂੰ ਬਣਾਉਣ ਵਾਸਤੇ ਫਿਲਮਾਂ ਦਾ ਢੇਰ ਜਿਹੜਾ ਤੁਸੀਂ ਜਾਰੀ ਕਰੀ ਜਾਂਦੇ ਹੋ। ਸੋ ਇਹਦੇ ਨਾਲ ਬਰਬਾਦ ਕੌਣ ਹੋ ਰਿਹਾ? ਬਰਬਾਦ ਹੋ ਰਿਹਾ ਪ੍ਰੋਡਿਊਸਰ। ਡਾਇਰੈਕਟਰ ਨੂੰ ਕੋਈ ਫਰਕ ਨਹੀਂ ਪਿਆ, ਡਾਇਰੈਕਸ਼ਨ ਦਿੱਤੀ ਹੈ, ਡਾਇਰੈਕਸ਼ਨ ਦੇ ਕੇ ਪੈਸੇ ਆਪਣੇ ਵਸੂਲ ਲਏ ਨੇ। ਕੈਮਰਾਮੈਨ ਨੂੰ ਕੋਈ ਫਰਕ ਨਹੀਂ ਪਿਆ, ਦਿਹਾੜੀ ਮਿਲ ਗਈ ਹੈ, ਕੈਮਰੇ ਦੀ ਜਿਹੜੀ ਰੈਂਟ ਹੈ ਉਹ ਕੈਮਰੇ ਨੂੰ ਮਿਲ ਗਿਆ। ਫਸਿਆ ਕੌਣ ਹੈ? ਸਿਰਫ ਪ੍ਰੋਡਿਊਸਰ ਫਸਿਆ। ਸੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਫਿਲਮਾਂ ਜ਼ਰੂਰ ਕਰੋ ਦਿਓ, ਕਿਉਂਕਿ ਅੱਜ ਲੋੜ ਲੋਕਾਂ ਨੂੰ ਆਪਣੇ ਸਿਹਤ ਸੱਭਿਆਚਾਰ ਤੋਂ ਜਾਣੂ ਕਰਾਉਣ ਦੀ। ਅੱਜ ਜਿੰਦਾ ਸਿਸਟਮ ਹੈ ਉਸ ਸਿਸਟਮ ਦੇ ਖਿਲਾਫ ਜੇ ਇੱਕ ਸਿਨੇਮਾ ਹੀ ਹੈ, ਇੱਕ ਪੱਤਰਕਾਰੀ ਹੈ, ਇੱਕ ਟੀਵੀ ਹੈ ਜਿਹੜਾ ਲੋਕਾਂ ਨੂੰ ਜਾਗਰੂਕ ਕਰ ਸਕਦਾ, ਇਹ ਲੋੜ ਹੈ ਜਾਗਰੂਕ ਕਰਾਉਣ ਦੀ। ਪਰ ਸਾਨੂੰ ਫਿਲਮਾਂ ਦਾ ਜਿਹੜਾ ਸਾਡੀ ਸਟੋਰੀ ਹੈ, ਜੋ ਸਾਡਾ ਜਿਹੜਾ ਸਾਡੀ ਜਿਹੜੀ ਕਹਾਣੀ ਹੈ, ਉਹ ਇਸ ਢੰਗ ਦੀ ਬਣਾਓ, ਇਸ ਢੰਗ ਦੀ ਤੁਸੀਂ ਪੇਸ਼ ਕਰੋ ਜਿਹਦੇ ਨਾਲ ਸਾਨੂੰ ਅਵੇਅਰਨੈਸ ਵੀ ਮਿਲੇ ਤੇ ਅਸੀਂ ਆਪਣੇ ਸੱਭਿਆਚਾਰ ਆਪਣੇ ਇਤਿਹਾਸ ਤੋਂ ਜਾਣੂ ਵੀ ਹੋਈਏ। ਇਹ ਨਾ ਹੋਈਏ ਵੀ ਅਸੀਂ ਕੁੜੀ ਤੇ ਮੁੰਡਾ ਲੈ ਲਿਆ ਤੇ ਬਸ ਘੁਮਾਤਾ, ਕਿਸੇ ਨੂੰ ਟਰੈਕਟਰ ਤੇ ਘੁਮਾਤਾ, ਕਿਸੇ ਨੂੰ ਜਹਾਜ਼ ਤੇ ਘੁਮਾਤਾ, ਕਿਸੇ ਨੂੰ ਕੁਛ ਕਰਤਾ। ਤੇ ਦੂਜੀ ਗੱਲ ਉਹਦੇ 'ਚ ਜਿਹੜੀ ਸਭ ਤੋਂ ਵੱਡੀ ਆਈ, ਸਭ ਤੋਂ ਵੱਡੀ ਆਈ ਹਥਿਆਰਾਂ ਦੀ, ਜਿਹੜਾ ਪੰਜਾਬ ਦਾ ਸਾਡਾ ਜਿਹੜਾ ਸੱਭਿਆਚਾਰ ਹੈ। ਮੈਨੂੰ ਦੱਸੋ ਵੀ ਕਿੱਥੇ ਇਹੋ ਜਿਹਾ, ਹਾਂ ਗੈਂਗ ਸਵਾਰ ਜਿਹੜੀ ਸ਼ੁਰੂ ਹੋਈ ਹੈ, ਮੈਂ ਉਹਦੀ ਵੀ ਗੱਲ ਕਰਾਂ, ਇਹ ਸਾਰੇ ਸਾਡੇ ਸਿਨੇਮੇ ਦੀ ਦੇਣ ਆ। ਸਾਡੇ ਗੀਤਕਾਰਾਂ ਨੇ ਏਦਾਂ ਦੀਆਂ ਜਿਹੜੀਆਂ ਮੂਵੀਜ਼ ਬਣਾ ਕੇ, ਵੀਡੀਓ ਬਣਾ ਕੇ ਜਿਹੜੀਆਂ ਲੋਡ ਕੀਤੀਆਂ, ਉਹਦਾ ਸਾਡੇ ਮਨਾਂ ਦੇ ਉੱਤੇ, ਸਾਡੇ ਬੱਚਿਆਂ ਦੇ ਉੱਤੇ ਬੁਰਾ ਅਸਰ ਵੀ ਪਿਆ। ਅੱਜ ਜੇ ਗੈਂਗਸਟਰਵਾਦ ਆਇਆ ਨਾ, ਤੇ ਉਹਦਾ ਪ੍ਰੋਡਕਟ ਜਿਹੜੀ ਇਹਦੀ ਪ੍ਰੈਸ਼ ਹੈ, ਉਹਦੇ 'ਚ ਵੀ ਕੁਛ ਨਾ ਕੁਛ ਪੰਜਾਬੀ ਸਿਨੇਮੇ ਦੀ ਬਹੁਤ ਵੱਡੀ ਜਿਹੜੀ ਹੈਗੀ ਆ ਉਹ ਜ਼ਿੰਮੇਵਾਰੀ ਬਣਦੀ ਹੈ। ਭਾਵੇਂ ਵੱਖਰੀ ਗੱਲ, ਲੋਕੀ ਗੁੱਸਾ ਵੀ ਕਰਨਗੇ, ਆਰਟਿਸਟ ਕਰਨਗੇ। ਅਸੀਂ ਕਹਿੰਦੇ ਤੁਸੀਂ ਅਰਦਾਸ ਫਿਲਮ ਬਣਾਈ, ਕਿੰਨੀ ਸੋਹਣੀ ਬਣਾਈ, ਉਹ ਵੀ ਫਿਲਮਾਂ ਬਣੀਆਂ, ਜਾਂ ਬਾਕੀ ਹੋਰ ਕਈ ਫਿਲਮਾਂ, ਨਾਨਕ ਨਾਮ ਜਹਾਜ਼ ਬਣੀ, ਵਧੀਆ ਬਣੀ, ਮਸਤਾਨੇ ਵਧੀਆ ਬਣੀ, ਕੁਝ ਅਜਿਹੀਆਂ ਫਿਲਮਾਂ ਨੇ ਜਿਹੜੀਆਂ ਸਾਡੇ ਇਤਿਹਾਸ ਤੋਂ ਸਾਨੂੰ ਜਾਣੂ ਵੀ ਕਰਾਉਂਦੀਆਂ ਨੇ, ਸਾਡੇ ਸੱਭਿਆਚਾਰ ਨਾਲ ਜੋੜਦੀਆਂ ਨੇ, ਸਾਡੇ ਦੁੱਖਾਂ ਸੁੱਖਾਂ ਨਾਲ ਜੋੜਦੀਆਂ ਨੇ, ਸਾਡੇ ਖਾਣ ਪੀਣ ਨਾਲ ਜੋੜਦੀਆਂ ਨੇ, ਸਾਡੇ ਰਿਸ਼ਤਿਆਂ ਨਾਲ ਜੋੜਦੀਆਂ ਨੇ। ਅੱਜ ਰਿਸ਼ਤਿਆਂ ਦੇ ਅੰਦਰ ਤਰੇੜ ਜਿਹੜੀ ਪਈ, ਉਸ ਤਰੇੜ ਨੂੰ ਕਢਾਉਣ ਵਾਸਤੇ ਸਾਡਾ ਪੰਜਾਬੀ ਸਿਨੇਮਾ ਬਹੁਤ ਕੰਮ ਆ ਸਕਦਾ ਸੀ। ਜੀ ਜੀ। ਪਰ ਹੋਇਆ ਕੀ, ਸਾਡਾ ਪੰਜਾਬੀ ਸਿਨੇਮਾ ਤਾਂ ਬਿਜ਼ਨਸ ਵਾਲੇ ਪਾਸੇ ਚਲ ਗਿਆ, ਪੈਸੇ ਵਾਲੇ ਪਾਸੇ ਚਲ ਗਿਆ, ਉਸ ਪਾਸੇ ਆਪਣੇ ਰੇਟ ਵਧਾਉਣੇ ਸ਼ੁਰੂ ਕਰਤੇ। ਜੇ ਮੰਨ ਲਿਆ ਜਾਵੇ, ਮੈਂ ਇਹਨਾਂ ਆਰਟਿਸਟਾਂ ਨੂੰ ਬੇਨਤੀ ਕਰਦਾ ਕਿ ਜੇ ਅੱਜ ਪੰਜਾਬੀ ਸਿਨੇਮਾ ਗ੍ਰਾਫ ਵਾਲੇ ਪਾਸੇ ਜਾ ਰਿਹਾ ਤਾਂ ਉਹਦੇ ਕਾਰਨ ਬਹੁਤ ਵੱਡੇ ਨੇ, ਉਹਨਾਂ ਕਾਰਨਾਂ ਨੂੰ ਸਮਝਣ ਦੀ ਜ਼ਰੂਰਤ ਹੈ। ਉਹਦੇ ਕਾਰਨਾਂ 'ਚ ਕਹਾਣੀ ਵੀ ਹੈ, ਉਹਨਾਂ ਦੇ ਕਾਰਨਾਂ 'ਚ ਮਹਿੰਗਾਪਣ ਵੀ ਹੈ। ਮਹਿੰਗੇ ਤੁਸੀਂ ਅੱਜ ਜਿਹੜਾ ਫਿਲਮ ਹੈ ਉਹ 70-70 ਕਰੋੜ ਨੂੰ ਜਾਂ 35-45 ਕਰੋੜ ਤੋਂ ਉੱਪਰ ਚਲੇ ਗਈ ਹੈ। ਹੁਣ 40 ਕਰੋੜ ਦਾ ਪ੍ਰੋਜੈਕਟ ਇੱਕ ਬੰਦਾ ਜਿਹੜਾ ਮਤਲਬ ਪ੍ਰੋਡਿਊਸਰ ਆ ਲਾਉਂਦਾ, ਹੁਣ ਜੇ ਉਹਨੂੰ 40 ਕਰੋੜ ਤੋਂ ਬਾਅਦ ਜੇ 50 ਕਰੋੜ ਜਾਂ 60 ਕਰੋੜ ਨਹੀਂ ਆਇਆ ਤਾਂ ਉਹ ਤਾਂ ਡੁੱਬ ਗਿਆ, ਉਹਦੇ ਕਰਜ਼ਿਆਂ ਥੱਲੇ ਡੁੱਬ ਜੂਗਾ, ਉਹ ਸਾਡਾ ਬਰਬਾਦ ਹੋ ਜਾਏਗਾ। ਜੇ ਸਾਡੇ ਆਰਟਿਸਟ ਕੋਈ ਚੰਗੀ ਫਿਲਮ ਲਈ ਆਪਣੇ ਰੇਟ ਘਟਾ ਦੇਣ, ਆਪਣੀਆਂ ਤੇ ਕੋਠੀਆਂ ਪਾ ਲਈਆਂ, ਆਪਣਾ ਤੇ ਬਹੁਤ ਕੁਛ ਸਾਰ ਲਿਆ, ਸਿੰਗਰਾਂ ਨੇ ਵੀ ਸਾਰ ਲਿਆ। ਅੱਜ ਸਿੰਗਰ ਜਿਹੜੇ, ਪਹਿਲਾਂ ਆਪਣੀ, ਮੈਂ ਇੱਕ ਹੋਰ ਗੱਲ ਕਰਾਂ, ਸਾਡੇ ਜਦੋਂ ਅਸੀਂ ਪੰਜਾਬੀ 1982 ਦੀ ਗੱਲ ਕਰਦਾ, 82-83 ਤੋਂ ਲੈ ਕੇ 92 ਤੱਕ ਕੋਈ ਆਰਟਿਸਟ ਘਰੋਂ ਬਾਹਰ ਨਹੀਂ ਸੀ ਨਿਕਲਦਾ, ਹਾਲਾਤ ਏਦਾਂ ਦੇ ਪੈਦਾ ਹੋ ਗਏ ਸੀ। ਪੰਜਾਬੀ ਫਿਲਮ ਕੀ ਜਿਹੜੀ ਦੂਜੀ ਫਿਲਮ ਸੀ, ਕੋਈ ਵੀ ਫਿਲਮ ਚੱਲਦੀ ਨਹੀਂ ਸੀ, ਕੁਛ ਨਹੀਂ ਸੀ। ਕਲਾਕਾਰ ਜਿਹੜੇ ਨੇ ਉਹ ਇੱਥੋਂ ਤੱਕ ਵੀ ਦਿਹਾੜੀਆਂ ਕਰਨ ਤੱਕ ਲੱਗ ਗਏ ਸੀ, ਤੇ ਅਸੀਂ ਪਹਿਲਾਂ ਹੀ ਆਹ ਕੀਤਾ। ਜਿਹੜੀਆਂ ਸੱਭਿਆਚਾਰ ਸੁਸਾਇਟੀਆਂ ਸੀ ਜਿਹਨਾਂ ਨੂੰ ਚਿੰਤਾ ਸੀ ਵੀ ਯਾਰ ਸਾਡਾ ਸੱਭਿਆਚਾਰ ਰੁਲਦਾ ਜਾ ਰਿਹਾ, ਸਾਡੇ ਨਾਟਕ ਨਹੀਂ ਹੋ ਰਹੇ, ਸਾਡੀਆਂ ਫਿਲਮਾਂ ਨਹੀਂ ਆ ਰਹੀਆਂ, ਸਾਡਾ ਕੋਈ ਸੱਭਿਆਚਾਰ ਆਰਟਿਸਟ, ਸਾਡੀ ਮਨੋਰੰਜਨ ਲਈ ਕੋਈ ਸਾਧਨ ਨਹੀਂ, ਤੇ ਅਸੀਂ ਸਭ ਤੋਂ ਪਹਿਲਾਂ 82 ਦੇ ਵਿੱਚ ਜਾਂ ਹੋਰਨਾਂ ਨੇ ਵੀ 82-84 ਤੋਂ ਬਾਅਦ 92 ਤੇ ਅਸੀਂ ਆਣ ਕੇ ਇਸ ਜਿਹੜੀ ਸਾਡਾ ਇਹ ਖੱਪਾ ਬੈਰ ਪੈਦਾ ਹੋ ਗਿਆ ਸੀ, ਨਫ਼ਰਤ ਪੈਦਾ ਹੋ ਗਈ ਸੀ ਦੋਨਾਂ ਦੇਸ਼ਾਂ 'ਚ, ਪਾਕਿਸਤਾਨ ਤੇ ਹਿੰਦੁਸਤਾਨ 'ਚ, ਜਾਂ ਭਾਰਤ ਦੇ ਲੋਕਾਂ 'ਚ, ਹਿੰਦੂਆਂ ਤੇ ਮੁਸਲਮਾਨਾਂ ਜਾਂ ਇਸਾਈਆਂ 'ਚ ਇੱਦਾਂ ਪਾਦ ਹੋ ਗਿਆ ਸੀ। ਅਸੀਂ ਉਹ ਸਦਭਾਵਨਾ ਨੂੰ ਪੈਦਾ ਕਰਨ ਵਾਸਤੇ, ਪਿਆਰ ਕਰਨ ਵਾਸਤੇ, ਨੇੜਤਾ ਲਿਆਉਣ ਵਾਸਤੇ ਸੱਭਿਆਚਾਰ ਸੁਸਾਇਟੀਆਂ ਬਣਾਈਆਂ, ਬਣਾ ਕੇ ਸਟੇਜਾਂ ਦੇ ਉੱਤੇ ਮੇਲਿਆਂ ਦਾ ਰੂਪ ਪੈਦਾ ਕੀਤਾ। ਜਦੋਂ ਮੇਲਿਆਂ ਦਾ ਰੂਪ ਪੈਦਾ ਹੋਇਆ, ਇਹ ਆਰਟਿਸਟਾਂ ਨੂੰ ਅਸੀਂ ਘਰੋਂ ਜਾ ਕੇ ਲਿਆਉਂਦੇ ਰਹੇ ਤੇ ਕਹਿੰਦੇ ਹੁੰਦੇ ਸੀ ਸਾਨੂੰ 500 ਦੇ ਦਿਓਗੇ, 400 ਦੇ ਦਿਓ, ਜਾਂ ਯਾਰ ਗੱਡੀ ਜਾਂ ਮੋਟਰਸਾਈਕਲ ਤੇਲ ਹੀ ਪਵਾ ਦਿਓ, ਪਰ ਸਾਨੂੰ ਇੱਕ ਵਾਰੀ ਪਰਫਾਰਮ ਜ਼ਰੂਰ ਕਰਾਓ। ਅਸੀਂ ਉਹ ਪਰਫਾਰਮ ਕਰਾਉਂਦੇ ਰਹੇ, ਕਰਾਉਂਦੇ ਇੱਕ ਵਕਤ ਇਹੋ ਜਿਹਾ ਆ ਗਿਆ, ਅੱਜ ਮੋਹਾਲੀ ਕੀ ਸਾਰੇ ਪੰਜਾਬ ਦੇ ਅੰਦਰ ਕਿਤੇ ਸੱਭਿਆਚਾਰਕ ਮੇਲੇ ਨਹੀਂ ਲੱਗਦੇ। ਉਹਦੇ ਮੇਲੇ ਲੱਗਣ ਦੇ ਕਾਰਨ ਕੀ ਹੋਇਆ ਵੀ ਸਾਡੇ ਆਰਟਿਸਟਾਂ ਨੇ ਸਾਡੇ ਤੋਂ ਮਸ਼ਹੂਰੀਆਂ ਕਰਾ ਕੇ, ਸਾਡੇ ਤੋਂ ਅੱਗੇ ਆਣ ਕੇ ਮੇਲਿਆਂ ਦਾ ਬਾਈਕਾਟ ਕਰਨਾ ਸ਼ੁਰੂ ਕਰਤਾ, ਇਸ ਕਰਕੇ ਕਿ ਸਾਡੇ ਕੋਲ ਵੇਲ ਨਹੀਂ। ਜੇ ਤੁਸੀਂ ਸਾਨੂੰ ਸੱਦਣਾ ਤੇ ਰੁਪਈਆ ਲਵਾਂਗੇ, 9 ਲੱਖ, 8 ਲੱਖ, 7 ਲੱਖ,
ਇਹ ਰੁਪਈਏ ਮੰਗਣ ਲੱਗ ਗਏ ਜਦੋਂ ਕਿ ਅਸੀਂ 2-2 ਰੁਪਈਏ ਇਕੱਠੇ ਕਰਕੇ ਤੇ ਮੇਲੇ ਕਰਾਉਂਦੇ ਸਾਂ। ਅੱਜ ਮੇਲਿਆਂ ਦਾ ਦੌਰ ਖਤਮ ਹੋ ਗਿਆ ਜੀ ਲੈ ਲਓ। ਜੇ ਕੋਈ ਕਬੱਡੀ ਮੇਲੇ ਕਰਾਉਂਦਾ ਜਾਂ ਹੋਰ ਮੇਲੇ ਕਰਾਉਂਦਾ ਤੇ ਉਹਨਾਂ ਨੂੰ ਸਪਾਂਸਰਸ ਕਰਨ ਵਾਸਤੇ ਸਾਨੂੰ ਸਪਾਂਸਰਸ ਨਹੀਂ ਮਿਲਦਾ। ਔਰ ਬਹੁਤ ਵੱਡੇ ਜਿਹੜੇ ਅਦਾਰੇ ਨੇ ਉਹ ਨਿੱਜੀ ਤੌਰ ਤੇ ਕਿਸੇ ਕਲਾਕਾਰ ਨੂੰ ਸਪਾਂਸਰ ਕਰ ਦੇਣ 10 ਲੱਖ ਜਾਂ 15 ਲੱਖ ਤੇ ਸਟੇਜ ਤੇ ਆਣ ਕੇ ਪਰਫਾਰਮ ਕਰ ਚਲ ਜਾਂਦਾ। ਉਹ ਸਾਡਾ ਦੌਰ ਜਿਹੜਾ ਪੰਜਾਬੀ ਸਾਹਿਤ ਨਾਲ ਲੋਕੀ ਘਰਾਂ ਤੋਂ ਉੱਠ ਕੇ ਥੱਲੇ ਬਹਿ ਕੇ ਮੇਲੇ ਵੇਖਦੇ ਸੀ ਉਹ ਦੌਰ ਖਤਮ ਹੋ ਗਿਆ। ਅੱਜ ਲੋਕੀ ਟੀਵੀ ਤੇ ਜਿਹੜਾ ਦੇਖਣ ਨੂੰ ਪਸੰਦ ਕਰਦੇ ਨੇ ਸਿੰਗਰ ਨੂੰ। ਕਿਤੇ ਇਹ ਨਾ ਹੋਵੇ ਕਿ ਸਾਡਾ YouTube ਸਾਡਾ ਇਹ ਸਿਸਟਮ ਵੀ ਇਦਾਂ ਦਾ ਤੁਸੀਂ ਕਰ ਦਿਓ ਇਦਾਂ ਦੀ ਗੱਲ ਬਣ ਜੇ ਵੀ ਸਾਨੂੰ ਆਪਣੀ ਗੱਲ ਕਹਿਣ ਦਾ ਮੰਚ ਹੀ ਨਾ ਮਿਲੇ। ਚੰਗੀ ਗੱਲ ਇਹ ਆ ਕਿ ਜੇ ਸਾਡੇ ਪ੍ਰੋਡਿਊਸਰ ਬਚ ਗਏ ਜੇ ਸਾਡਾ ਸਿਸਟਮ ਬਚ ਗਿਆ ਜੇ ਅਸੀਂ ਆਪਣੇ ਆਪ ਨੂੰ ਪਛਾਣ ਨਾ ਲੈ ਕੇ ਆਏ ਤੇ ਇਹ ਦੌਰ ਜਿਹੜਾ ਇਹ ਪੰਜਾਬੀ ਫਿਲਮ ਜਗਤ ਦਾ ਦੌਰ ਜਿਹੜਾ ਉਹ ਮਤਲਬ ਜਿਹੜਾ ਹੈਗਾ ਉਹ ਮਤਲਬ ਕਹਿਣ ਦਾ ਭਾਵ ਘਾਟੇ ਵਾਲੇ ਘਾਟੇ ਨਹੀਂ ਲੈ ਸਾਹਿਬ ਇਹ ਖਤਮ ਵਾਲੇ ਪਾਸੇ ਜਾਂਦਾ ਰਹੇਗਾ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜੇ ਇਹਨੂੰ ਬਚਾਇਆ ਜਾ ਸਕਦਾ ਤੇ ਸਾਡੇ ਜਿਹੜੇ ਲੋਕ ਨੇ ਜਿਹੜੇ ਆਰਟਿਸਟ ਨੇ ਜਿਹੜੇ ਨਾਟਕਕਾਰ ਨੇ ਇਸ ਕਰਕੇ ਇਹ ਜ਼ਰੂਰੀ ਆ। ਫਿਰ ਕੈਸਟਾਂ ਦੀ ਗੱਲ ਵੀ ਚੱਲੀ ਸੀ ਪਿੱਛੇ ਉਹ ਕੈਸਟਾਂ ਜਦੋਂ ਅਸੀਂ ਬਣਾ ਕੇ ਭੇਜਣੀਆਂ ਤੇ ਜਿਹਨੂੰ ਦੇ ਕੇ ਆਉਣੀਆਂ ਕੈਸਟਾਂ ਉੱਥੋਂ ਕੈਸਟ ਸਾਡੀ ਤਾਂ ਵਿਕਣੀ ਨਹੀਂ ਕਿਸੇ ਹੋਰ ਕੰਪਨੀ ਦੀਆਂ 2 ਪੇਟੀਆਂ ਵਾਪਸ ਆ ਜਾਣੀਆਂ। ਉਹ ਵਕਤ ਵੀ ਆ ਗਿਆ ਵੀ ਮੈਂ ਇੱਕ ਵਾਰੀ ਮੈਂ ਛੋਟੀ ਜਿਹੀ ਗੱਲ ਕਰਦਾ ਟਾਂਡੇ ਮੇਰੇ ਜਿਹੜਾ ਡੀਲਰ ਸੀ ਮੈਂ ਉਹ ਡੀਲਰ ਕੋਲੇ ਆਪਣੀਆਂ ਪੇਟੀਆਂ ਰੱਖਦਾ ਸਾਂ ਦਸੂਹੇ ਰੱਖਦਾ ਸਾਂ ਹੋਰ ਥਾਂ ਤੇ ਜਦੋਂ ਮੈਂ ਪੈਸੇ ਲੈਣ ਜਾਣਾ ਇੱਥੋਂ 400 ਰੁਪਏ ਦਾ ਤੇਲ ਪਾਉਣਾ ਗੱਡੀ 'ਚ ਗੱਡੀ ਕਿਸੇ ਦੀ ਮੰਗ ਕੇ ਲੈ ਕੇ ਜਾਣੀ 400 ਦਾ ਤੇਲ ਪਾਉਣਾ ਖਰਚਾ ਕਰਦਿਆਂ ਕਰਦਿਆਂ 1200 ਲੱਗ ਜਾਣਾ ਤੇ ਇਕੱਠੇ ਕਿੰਨੇ ਆਉਣੇ ਸਾਰੀ ਦਿਹਾੜੀ 'ਚ 150 ਰੁਪਈਆ ਤੇ ਪੇਟੀਆਂ 15 ਵਾਪਸ ਲੈ ਕੇ ਆ ਜਾਣੀਆਂ ਅਸੀਂ। ਸੋ ਇਹ ਇੱਕ ਦੌਰ ਸੀ ਉਸ ਦੌਰ ਤੋਂ ਬਾਅਦ ਦੌਰ ਬਦਲਿਆ। ਚਲੋ ਖੁਸ਼ੀ ਹੋਈ ਵੀ ਚਲੋ ਅੱਜ ਮਾਹੌਲ ਠੀਕ ਹੈ ਆਰਟਿਸਟ ਆਏ ਸਭ ਕੁਛ ਹੋਇਆ। ਅਸੀਂ ਚਾਹੁੰਦੇ ਹਾਂ ਵੀ ਕੁਝ ਇੱਕ ਦੌਰ ਨੂੰ ਇਹ ਵੀ ਖੰਡ ਜਿਹੜੀ ਹੈ ਨਾ ਖੰਡ ਜਿਹੜੀ ਹੈ ਜਦੋਂ ਪਾਣੀ 'ਚ ਤੁਸੀਂ ਘੋਲੋਗੇ ਤੇ ਉਹਦਾ ਘੋਲ ਬਣੇਗਾ ਤੇ ਜੇ ਜ਼ਿਆਦਾ ਘੋਲਦੇ ਰਹੋਗੇ ਖੰਡ ਤੇ ਉਹ ਫਿਰ ਖੰਡ ਦਾ ਰੂਪ ਤੇ ਪਾਣੀ ਦਾ ਰੂਪ ਬਦਲ ਜਾਏਗਾ ਉਹ ਘੋਲ ਬਣ ਜਾਏਗਾ। ਸੋ ਅੱਜ ਹਾਲਤ ਸਾਡੀ ਪੰਜਾਬੀ ਸਿਨੇਮੇ ਦੀ ਪੰਜਾਬੀ ਸਾਹਿਤ ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਆ ਇਹਦੀ ਹਾਲਤ ਇਹ ਹੋ ਰਹੀ ਹੈ ਕਿ ਸਾਹੀ ਘੋਲ ਬਣਦੇ ਜਾ ਰਹੇ ਹਾਂ। ਸੋ ਇਹਨੂੰ ਘੋਲ ਨੂੰ ਨਾ ਬਣਨ ਦਿਓ ਬੈਟਰ ਇਹ ਹੈ ਵੀ ਸਾਡੀ ਤਾਂ ਸਲਾਹ ਇਹੀ ਹੈ ਕਿ ਪੰਜਾਬੀ ਸਿਨੇਮੇ ਨੂੰ ਬਚਾਉਣ ਲਈ ਸਾਡੇ ਆਰਟਿਸਟ ਤੇ ਸਾਡਾ ਜਿਹੜਾ ਦਰਸ਼ਕ ਹੈ ਇਹ ਬਚਾ ਸਕਦਾ ਇਹਨੂੰ। ਸੋ ਚੰਗੀਆਂ ਕਹਾਣੀਆਂ ਲਿਖੋ ਭਾਵੇਂ 6 ਮਹੀਨੇ 'ਚ ਇੱਕ ਫਿਲਮ ਆਵੇ ਚੰਗੀ ਫਿਲਮ ਚੰਗੇ ਪ੍ਰੋਜੈਕਟ ਦੀ ਫਿਲਮ ਚੰਗੀ ਕਹਾਣੀ ਦੀ ਫਿਲਮ ਪੰਜਾਬ ਨਾਲ ਜੁੜੀ ਹੋਈ ਫਿਲਮ ਇਸ ਕਰਕੇ ਉਹ ਦੇਣ ਦਾ ਯਤਨ ਕਰੋ ਜਿਹਦੇ ਨਾਲ ਪੰਜਾਬੀ ਸਿਨੇਮਾ ਵੀ ਬਚੇਗਾ ਪੰਜਾਬੀ ਕਹਾਣੀ ਵੀ ਬਚੇਗੀ ਪੰਜਾਬੀ ਲੋਕ ਵੀ ਪਸੰਦ ਕਰਨਗੇ ਉਹਨਾਂ ਨੂੰ ਤੇ ਉਹਨਾਂ ਦੀ ਸਮਰੱਥਾ ਜਿਹੜੀ ਆ ਉਹ ਪੰਜਾਬੀ ਸਿਨੇਮੇ ਨੂੰ ਵੇਖਣ 'ਚ ਜਿਹੜੀ ਆ ਉਤਾਵਲੀ ਜ਼ਰੂਰ ਹੋਏਗੀ। ਜੀ ਲੈਲ ਸਾਹਿਬ ਪਿਛਲੇ ਦੌਰ ਨਾਲੋਂ ਨਾ ਜੀ ਸਿਨੈਰੀਓ ਬਹੁਤ ਜ਼ਿਆਦਾ ਚੇਂਜ ਹੋ ਗਿਆ ਜੀ। ਦੇਖੋ ਜੇ ਪੁਰਾਣੀਆਂ ਪੰਜਾਬੀ ਫਿਲਮਾਂ ਦੀ ਆਪਾਂ ਗੱਲ ਕਰੀਏ ਤੁਸੀਂ ਨਵੀਆਂ ਫਿਲਮਾਂ ਦੀ ਗੱਲਬਾਤ ਕੀਤੀ ਹੈ ਨਾ ਜੀ ਪੰਜਾਬੀਆਂ ਫਿਲਮਾਂ ਦੇ ਪੁਰਾਣੀਆਂ ਫਿਲਮਾਂ ਦੇ ਗੀਤ ਅੱਜ ਵੀ ਲੋਕਾਂ ਦੀ ਜ਼ੁਬਾਨ ਤੇ ਨੇ। ਬਿਲਕੁਲ ਜੀ ਬਿਲਕੁਲ ਜੇ ਆਪਾਂ ਗੱਲ ਕਰੀਏ ਨਹੀਂ ਭੁੱਲਣਾ ਵਿਛੋੜਾ ਮੈਨੂੰ ਤੇਰਾ ਸਾਰੇ ਦੁੱਖ ਭੁੱਲ ਜਾਣਗੇ ਉਹ ਅੱਜ ਵੀ ਲੋਕਾਂ ਦੀ ਜ਼ੁਬਾਨ ਤੇ ਹੈ। ਅੱਜ ਵੀ ਜੁਗੇਸ਼ ਛਾਬੜਾ ਔਰ ਸਦੀਕ ਸਾਹਿਬ ਦਾ ਗਾਇਆ ਹੋ ਗੀਤ ਅੱਜ ਵੀ ਉਹ ਦਰਦ ਭਰੇ ਗੀਤਾਂ ਦੇ ਵਿੱਚ ਹਿੱਟ ਲਿਸਟ ਤੇ ਆਉਂਦਾ ਵਧੀਆ ਟੌਪ ਤੇ ਆਉਂਦਾ ਜੀ। ਸਵਾਲ ਇੱਥੇ ਹੁਣ ਇਹ ਖੜਾ ਹੁੰਦਾ ਹੈ ਕਿ ਇੰਨਾ ਖਰਚਾ ਕਿਉਂ? ਸਭ ਤੋਂ ਵੱਡੀ ਗੱਲ ਹੈ ਇੱਕ ਤਾਂ ਹੁਣ ਪ੍ਰਮੋਸ਼ਨ ਬਹੁਤ ਜ਼ਿਆਦਾ ਹੋ ਗਈ ਪਹਿਲੀ ਗੱਲ ਹੈ ਪਹਿਲਾਂ ਜਦੋਂ ਫਿਲਮ ਬਣਦੀ ਹੈ ਫਿਲਮ ਤੇ ਹੀ ਤੁਹਾਡਾ 8 ਕਰੋੜ 10 ਕਰੋੜ 12 ਕਰੋੜ 15 ਕਰੋੜ ਰੁਪਇਆ ਲੱਗਣ ਲੱਗ ਗਿਆ। ਇਹ ਆਪਾਂ ਮਿਨੀਮਮ ਇੱਕ ਫਿਲਮ ਦੀ ਇੱਕ ਮੀਡੀਅਮ ਫਿਲਮ ਦੀ ਮੈਂ ਗੱਲ ਕਰਦਾ ਵੱਡੀ ਫਿਲਮ ਚਲੋ 50 ਕਰੋੜ 40 ਕਰੋੜ ਦੇ ਵਿੱਚ ਵੀ ਬਣਦੀ ਹੈ। ਜਦੋਂ ਇੱਕ ਫਿਲਮ ਤੇ ਤੁਹਾਡਾ 7 ਤੋਂ 8 ਕਰੋੜ ਰੁਪਇਆ ਲੱਗ ਗਿਆ ਉਸ ਤੋਂ ਬਾਅਦ ਉਹਦੀ ਪ੍ਰਮੋਸ਼ਨ ਬਹੁਤ ਵੱਡੇ ਲੈਵਲ ਤੇ ਕਰਨੀ ਪੈਣੀ ਹੈ ਤੁਹਾਨੂੰ ਟੀਵੀ ਚੈਨਲ ਵੀ ਦੇਖਣੇ ਪੈਣਗੇ ਤੁਹਾਨੂੰ ਯੂਟਿਊਬ ਚੈਨਲ ਵੀ ਦੇਖਣੇ ਪੈਣਗੇ। ਫਿਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਰਟਿਸਟ ਆਉਂਦਾ ਬਾਉਂਸਰਾਂ ਦੇ ਨਾਲ ਤੇ ਉਹ ਬੜੀ ਵੇਟ ਕਰਾ ਕੇ ਆਉਂਦਾ 2-2 ਘੰਟੇ 3-3 ਘੰਟੇ ਉਹ ਪ੍ਰੈਸ ਕਾਨਫਰੰਸ ਵਿੱਚ ਲੇਟ ਪਹੁੰਚਦਾ ਉਸ ਤੋਂ ਬਾਅਦ ਫਿਰ ਉਹ ਇੰਟਰਵਿਊ ਕਰਵਾਉਣ ਵਾਲਿਆਂ ਦੀ ਲੰਬੀ ਲਾਈਨ ਲੱਗੀ ਹੁੰਦੀ ਜਦੋਂ ਕਿ ਹਾਲਾਂਕਿ ਇਹ ਫਿਲਮ ਕੰਪਨੀ ਵਾਲੇ ਪ੍ਰੋਡਕਸ਼ਨ ਕੰਪਨੀ ਵਾਲੇ ਇਹਨਾਂ ਯੂਟਿਊਬਰਾਂ ਨੂੰ ਚਵਾਨੀ ਨਹੀਂ ਦਿੰਦੇ ਇਹਨਾਂ ਦਾ ਸ਼ੋਸ਼ਣ ਕਰਦੇ ਨੇ 2-4 ਚੈਨਲ ਨੂੰ ਦਿੰਦੇ ਨੇ ਬਾਕੀ ਨੂੰ ਨਹੀਂ ਦਿੰਦੇ। ਉਹ ਵਿਚਾਰੇ ਸ਼ਾਮ ਦੇ 5-5-6 ਵਜੇ ਤੱਕ ਉਡੀਕ ਕਰਦੇ ਰਹਿੰਦੇ ਨੇ ਆਪਦੀ ਬਾਰੀ ਦੀ ਇਹ ਕਦੋਂ ਸਾਨੂੰ ਉਹ ਸਿੰਗਰ ਐਕਟਰ ਜਿਹੜਾ ਹੈਗਾ ਸਾਨੂੰ ਆਪਣਾ ਟਾਈਮ ਦੇਊਗਾ ਕਦੋਂ ਅਸੀਂ ਇਹਦੀ ਇੰਟਰਵਿਊ ਕਰਾਂਗੇ। ਕਈ ਵਾਰੀ ਕੀ ਹੁੰਦਾ ਕਿ ਹੌਲੀ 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 ਕਰਦੇ ਜਿਹੜੇ ਵੱਡੇ ਸਿੰਗਰ ਨੇ ਐਕਟਰ ਨੇ ਉਹ ਭੱਜ ਜਾਂਦੇ ਨੇ ਰਹਿ ਜਾਂਦੇ ਨੇ 1-2 ਫਿਰ ਉਹ ਥੱਕੇ ਹੁੰਦੇ ਨੇ ਜਿਹੜਾ ਵੇਟ ਕਰਨ ਵਾਲਾ ਹੁੰਦਾ ਉਹ ਵੀ ਥੱਕਿਆ ਹੁੰਦਾ ਹੈ ਜਿਹੜਾ ਸਾਹਮਣੇ ਵਾਲਾ ਬੰਦਾ ਉਹ ਵੀ ਥੱਕਿਆ ਹੁੰਦਾ ਹੈ। ਫਿਰ ਉਸ ਤੋਂ ਬਾਅਦ ਉਹਦੀ ਪ੍ਰਮੋਸ਼ਨ ਹੈ ਫਿਰ ਇੰਜੀਨੀਅਰਿੰਗ ਕਾਲਜਾਂ 'ਚ ਜਾਂਦੇ ਨੇ ਮੈਡੀਕਲ ਕਾਲਜਾਂ 'ਚ ਜਾਂਦੇ ਨੇ। ਇੱਕ ਲੈਲ ਸਾਹਿਬ ਜੀ ਬਿਨਾਂ ਫਿਲਮ ਦੀ ਪ੍ਰਮੋਸ਼ਨ ਤੋਂ
ਤੁਸੀਂ ਐ ਕਰੋ ਵੱਡੇ ਕਿਸੇ ਐਕਟਰ ਨੂੰ ਵੱਡੇ ਕਿਸੇ ਸਿੰਗਰ ਨੂੰ ਆਪਦੇ ਕਾਲਜ ਨਿੱਜੀ ਤੌਰ ਤੇ ਬੁਲਾ ਕੇ ਦਿਖਾ ਦਿਓ ਕੋਈ ਜੇ ਤੁਹਾਡੇ ਕਾਲਜ ਦੇਲੀ ਵੀ ਚੜ ਜਾਣਾ ਜੇ ਬੱਲ ਨੂੰ ਤੁਸੀਂ ਅਪਰੋਚ ਕਰ ਵੀ ਲਈ ਵੀ ਸਾਡਾ ਕੋਈ ਵੂਮਨ ਦਾ ਕੋਈ ਪ੍ਰੋਗਰਾਮ ਹੈ ਸਾਡਾ ਕੁੜੀਆਂ ਦਾ ਕੋਈ ਪ੍ਰੋਗਰਾਮ ਹੈ ਇਹਨਾਂ ਨੇ ਉਹੀ ਡਿਮਾਂਡ ਕਰਨੀ ਹੈ ਜਿਹੜੀ ਡਿਮਾਂਡ ਦੇ ਵਿੱਚ ਪੈਸੇ ਲੈਂਦੇ ਨੇ 5 ਲੱਖ 7 ਲੱਖ 20 ਲੱਖ 30 ਲੱਖ ਜਦੋਂ ਇਹਨਾਂ ਨੇ ਆਪਦੀ ਫਿਲਮ ਦੀ ਪ੍ਰੋਮੋਸ਼ਨ ਕਰਨੀ ਹੈ ਉਦੋਂ ਇਹ ਮਿੰਤਾ ਕਰਦੇ ਨੇ ਪੀਆਰ ਦੇ ਥਰੂ ਵੀ ਅਸੀਂ ਤੁਹਾਡੇ ਕਾਲਜ ਆਉਣਾ ਚਾਹੁੰਦੇ ਹਾਂ ਸਾਡੇ ਵਾਸਤੇ ਸਟੇਜ ਲਾ ਦਿਓ ਸਾਡੇ ਵਾਸਤੇ ਸਾਊਂਡ ਲਾ ਦਿਓ ਉਦੋਂ ਇਹ ਸਟੇਜ ਤੇ ਸਾਊਂਡ ਵੀ ਲੈਣ ਸਾਬ ਫਿਲਮ ਪ੍ਰੋਮੋਸ਼ਨ ਵਾਲੇ ਆਪ ਲਾਉਣ ਨੂੰ ਤਿਆਰ ਨੇ ਜਲ ਸਾਹਿਬ ਮੈਂ ਸਾਰਾ ਕੁਝ ਅਸੀਂ ਕਹਿ ਚੁੱਕਾ ਵੀ ਇਹ ਵੀ ਸਾਰਾ ਕੁਝ ਅਸੀਂ ਕਰਾਂਗੇ ਕਮਰਸ਼ਲਾਈਜ਼ ਹੈ ਕਮਰਸ਼ਲਾਈਜ਼ ਲੈਣ ਸਾਬ ਬਸ ਸਭ ਤੋਂ ਵੱਡੀ ਗੱਲ ਹੁਣ ਇੱਥੇ ਪ੍ਰੋਬਲਮ ਕੀ ਹੋ ਰਹੀ ਹੈ ਮਹੀਨੇ ਵੀ ਤਿੰਨ ਤਿੰਨ ਚਾਰ ਚਾਰ ਫਿਲਮ ਆ ਰਹੀਆਂ ਨੇ ਇੱਕ ਫਿਲਮ ਨੂੰ ਪ੍ਰਮੋਟ ਹੋਣ ਵਾਸਤੇ 4 ਤੋਂ 5 ਦਿਨ ਦਾ ਟਾਈਮ ਲੱਗਦਾ ਕਿਉਂਕਿ ਵਿੱਚ ਹਿੰਦੀ ਫਿਲਮਾਂ ਵੀ ਪੈਂਦੀਆਂ ਨੇ ਬਟ ਉਹ ਵੀ ਹਿੰਦੀ ਫਿਲਮਾਂ ਵੀ ਟਾਪ ਲੈਵਲ ਦੀਆਂ ਜਿਨ੍ਹਾਂ ਦਾ ਬਜਟ ਹੀ 40 ਕਰੋੜ 50 ਕਰੋੜ 100 ਕਰੋੜ 200 ਕਰੋੜ ਹੈ ਉਹਨਾਂ ਦੇ ਮੁਕਾਬਲੇ ਵਿੱਚ ਪੰਜਾਬੀ ਫਿਲਮ ਨੂੰ ਟੱਕਰ ਦੇਣਾ ਇਹ ਵੀ ਇੱਕ ਬਹੁਤ ਵੱਡਾ ਚੈਲੰਜ ਹੈ ਹੁਣ ਇੱਕ ਦੋ ਜਿੰਨੀਆਂ ਹੁਣ 25 30 ਫਿਲਮਾਂ ਆਈਆਂ ਨੇ ਇਹਨਾਂ ਦੋ ਤਿੰਨ ਮਹੀਨਿਆਂ ਦੇ ਵਿੱਚ 4 ਮਹੀਨਿਆਂ ਦੇ ਵਿੱਚ ਉਹ ਜੋ ਸਿਰਫ ਇੱਕਾ ਦੁੱਕਾ 3 ਜਾਂ 4 ਫਿਲਮਾਂ ਚੱਲੀਆਂ ਨੇ 18 ਤੋਂ ਲੈ ਕੇ 19 20 ਫਿਲਮਾਂ ਜਿਹੜੀਆਂ ਨੇ ਫਲੌਪ ਹੋ ਗਈਆਂ ਨਾ ਨਹੀਂ ਆਪਾਂ ਲੈਣਾ ਕਿਸੇ ਦਾ ਕਿਉਂਕਿ ਸਾਰੇ ਆਪਣੇ ਮਿੱਤਰ ਨੇ ਜਿਨ੍ਹਾਂ ਦੀਆਂ ਫਿਲਮਾਂ ਫਲੌਪ ਹੋਈਆਂ ਉਹਨੂੰ ਚੰਗੀ ਤਰ੍ਹਾਂ ਪਤਾ ਕਿ ਸਾਡੀਆਂ ਫਿਲਮਾਂ ਫਲੌਪ ਹੋ ਗਈਆਂ ਪੈਸਾ ਨਹੀਂ ਰਿਕਵਰ ਕੀਤਾ 10 ਕਰੋੜ ਰੁਪਈਆ ਅਗਰ ਫਿਲਮ ਤੇ ਲੱਗਦਾ ਤਾਂ ਉਹਨੂੰ 25 ਕਰੋੜ ਰੁਪਈਆ ਕਮਾਉਣਾ ਪਊਗਾ ਮਾਲ 'ਚ ਜਾ ਕੇ ਤਾਂ ਜਾ ਕੇ 10 ਕਰੋੜ ਦੀ ਰਿਕਵਰੀ ਹੋਊਗੀ ਉਦੋਂ ਘੱਟ ਨਹੀਂ ਹੋ ਸਕਦੀ ਹੁਣ ਸਵਾਲ ਇੱਥੇ ਕੀ ਖੜਾ ਹੁੰਦਾ ਪ੍ਰੋਡਿਊਸਰ ਕਿੰਨੇ ਬਚੇ ਉਹੀ ਗਿਣਤੀ ਚੁਣਤੀ ਦੇ ਪ੍ਰੋਡਿਊਸਰ ਨੇ ਉਹੀ ਗਿਣਤੀ ਚੁਣਤੀ ਦੇ ਰਾਈਟਰ ਨੇ ਘੁੰਮ ਘੁੰਮਾ ਕੇ ਹਰ ਵਿਆਹ ਹਰ ਫਿਲਮ ਦੇ ਵਿੱਚੋਂ ਵਿਆਹ ਦਾ ਪੰਗਾ ਪਾਇਆ ਪਿਆ ਹੁੰਦਾ ਹਰ ਫਿਲਮ ਦੇ ਵਿੱਚੋਂ ਸਿਆਪਾ ਵਿਆਹ ਦਾ ਪਾਇਆ ਹੁੰਦਾ ਵੀ ਵਿਆਹ ਉੱਜ ਗਿਆ ਜੀ ਜਾਂ ਲੋਕ ਵਿਆਹ ਦੀਆਂ ਫਿਲਮਾਂ ਕਿੰਨੀਆਂ ਦੇਖਣਗੇ ਲੋਕ ਫੁੱਫੜ ਨੂੰ ਮਾਮਿਆਂ ਨੂੰ ਉਹ ਪ੍ਰਾਤਨ ਸੱਭਿਆਚਾਰ ਨੂੰ ਕਿੰਨਾ ਲੋਕ ਦੇਖਣਗੇ ਸੇਮ ਲੋਕੇਸ਼ਨਾਂ ਤੁਸੀਂ ਸ਼ੂਟ ਕਰੀ ਜਾਂਦੇ ਹੋ ਸੇਮ ਤੁਸੀਂ ਕਨਸੈਪਟ ਲਈ ਜਾਂਦੇ ਹੋ ਕੋਈ ਗੋਡੇ ਗੋਡੇ ਚਾਹ ਬਣਾਈ ਜਾਂਦਾ ਕੋਈ ਪ੍ਰਾਹੁਣਾ ਬਣਾਈ ਜਾਂਦਾ ਕੋਈ ਫੁੱਫੜ ਜੀ ਬਣਾਈ ਜਾਂਦਾ ਕੋਈ ਰਿਸ਼ਤਾ ਛੱਡਿਆ ਵੀ ਹੈ ਤੁਸੀਂ ਪੰਜਾਬੀ ਸਿਨੇਮੇ ਨੂੰ ਅਗਰ ਅਮੀਰ ਕਰਨਾ ਤਾਂ ਦੂਜੀ ਇੱਕ ਹੋਰ ਵੀ ਪੰਗਾ ਲੈ ਸਭ ਜੀ ਚੰਗੀ ਫਿਲਮ ਨੂੰ ਲੋਕ ਨਹੀਂ ਦੇਖਣ ਜਾਂਦੇ ਸਭ ਤੋਂ ਵੱਡੀ ਪ੍ਰੋਬਲਮ ਹੈ ਹੁਣ ਦਾਸਤਾਨ ਦੇ ਸਰਹੰਦ ਬਣੀ ਹੈ ਐਸਜੀਪੀਸੀ ਨੇ ਵੀ ਪੰਗਾ ਪਾਇਆ ਉਹ ਫਿਲਮ ਨੂੰ ਲੋਕ ਦੇਖਣ ਨਹੀਂ ਗਏ ਕਰਤਾਰ ਸਿੰਘ ਸਰਾਭਾ ਬਣਾਈ ਕਵੀ ਰਾਜ ਨੇ ਉਹਨੂੰ ਲੋਕ ਦੇਖਣ ਨਹੀਂ ਗਏ ਪਿੰਡ ਅਮਰੀਕਾ ਬਣੀ ਉਹਨੂੰ ਲੋਕ ਦੇਖਣ ਨਹੀਂ ਗਏ ਹੋਰ ਬਹੁਤ ਸਾਰੀਆਂ ਫਿਲਮਾਂ ਨੇ ਜਿਨ੍ਹਾਂ ਦੀ ਆਪਾਂ ਜਵਾਨੀ ਜਿੰਦਾਬਾਦ ਜ਼ਿੰਦਗੀ ਜਿੰਦਾਬਾਦ ਹੈ ਉਹ ਫਿਲਮ ਬਹੁਤ ਅੱਛੀ ਸੀ ਉਹਨੂੰ ਲੋਕ ਦੇਖਣ ਨਹੀਂ ਗਏ ਕਹਿਣ ਦਾ ਵਾਈਟ ਪੰਜਾਬ ਹੈ ਵਾਈਟ ਪੰਜਾਬ ਨੂੰ ਸ਼ੋਅ ਹੀ ਨਹੀਂ ਦਿੱਤੇ ਸਰਕਾਰ ਨੇ ਜਾਂ ਮੌਲਸ ਨੇ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਦ ਇਦਾਂ ਦੇ ਹਾਲਾਤ ਹੋਣਗੇ ਤਾਂ ਨੇਚਰਲੀ ਗੱਲ ਹੈ ਮੇਕਰ ਕਿੱਥੇ ਜਾਣਗੇ ਅੱਜ ਲੈਲ ਸਾਹਿਬ ਜੀ ਇੰਨਾ ਵਧੀਆ ਪਰਸਨੈਲਿਟੀਡ ਬੰਦਾ ਇੰਨਾ ਵਧੀਆ ਅੱਛੀਆਂ ਫਿਲਮਾਂ ਦੇਣ ਵਾਲਾ ਬੰਦਾ ਇੱਕ ਕੇਸਧਾਰੀ ਬੰਦਾ ਅੱਛਾ ਰਾਈਟਰ ਵੀ ਹੈ ਅੱਛਾ ਡਾਇਰੈਕਟਰ ਵੀ ਹੈ ਅੱਛਾ ਬੁੱਧੀਜੀਵੀ ਵੀ ਹੈ ਚਿੰਤਕ ਵੀ ਹੈ ਅਮਰਦੀਪ ਗਿੱਲ ਬਠਿੰਡੇ ਵਾਲਾ ਬਿਲਕੁਲ ਜੀ ਉਹ ਹੁਣ ਵਿਚਾਰਾ ਮੈਂ ਤਾਂ ਸਿੱਧੀ ਗੱਲ ਕਹੂੰਗਾ ਬਿਸ਼ਬ ਕਿਸੇ ਨੂੰ ਮਾੜੀ ਲੱਗੇ ਚੰਗੀ ਮਿੰਤਾ ਕਰਦਾ ਫਿਰ ਕਿ ਮੈਂ ਫਿਲਮ ਬਣਾਉਣੀ ਹੈ ਇਸ ਗਲੀ ਦਾ ਕੋਈ ਨਾਂ ਨਹੀਂ ਮੈਨੂੰ ਪ੍ਰੋਡਿਊਸਰ ਚਾਹੀਦੇ ਨੇ ਬਹੁਤ ਸਾਰੇ ਪ੍ਰੋਡਿਊਸਰ ਚਾਹੀਦੇ ਨੇ ਮੈਨੂੰ ਪੈਸਾ ਦਿਓ ਉਹ ਉਹਨੇ ਅਕਾਊਂਟ ਨੰਬਰ ਵੀ ਸ਼ੇਅਰ ਕੀਤਾ ਹੋਇਆ ਹਰ ਟੀਵੀ ਚੈਨਲ ਤੇ ਬੋਲ ਰਿਹਾ ਹਰ ਟੀਵੀ ਚੈਨਲ ਤੇ ਉਹ ਤਵੇ ਵੀ ਲਾ ਰਿਹਾ ਵੱਡੇ ਵੱਡੇ ਕਲਾਕਾਰਾਂ ਤੇ ਉਹਨੇ ਇਹ ਵੀ ਗੱਲ ਕਹੀ ਕਿ ਐਮੀ ਵਿਰਕ ਮੇਰੇ ਪੈਰੀ ਹੱਥ ਲਾਉਂਦਾ ਜਦੋਂ ਮੈਂ ਐਮੀ ਵਿਰਕ ਨੇ ਖੁਦ ਕਹਿੰਦਾ ਮੇਰਾ ਫੋਨ ਨੰਬਰ ਸੇਵ ਕੀਤਾ ਵੀ ਮੈਂ ਅਮਰਦੀਪ ਗਿੱਲ ਹਾਂ ਠੀਕ ਹੈ ਲੇਕਿਨ ਜਦੋਂ ਮੈਂ ਕਾਲ ਮੈਸੇਜ ਮੈਂ ਫੋਨ ਕਰਦਾ ਐਮੀ ਵਿਰਕ ਫੋਨ ਨਹੀਂ ਚੱਕਦਾ ਸਰਗੁਣ ਮਹਿਤਾ ਬਾਰੇ ਵੀ ਗੱਲ ਕਹੀ ਸਰਗੁਣ ਮਹਿਤਾ ਨੂੰ ਕਹਿੰਦਾ ਮੈਂ ਇੰਨੇ ਮੈਸੇਜ ਕਰਤੇ ਉਹ ਮੇਰਾ ਜਵਾਬ ਨਹੀਂ ਦੇ ਰਹੀ ਕਹਿਣ ਦਾ ਮਤਲਬ ਮੇਰਾ ਇਹ ਲੈਲ ਸਾਹਿਬ ਜੀ ਇਹ ਹਾਲਾਤ ਇਹੋ ਜਿਹੇ ਪੈਦਾ ਕਰਤੇ ਕਾਰਪੋਰੇਟ ਘਰਾਣੇ ਮੈਂ ਕਾਰਪੋਰੇਟ ਘਰਾਣੇ ਕਹੂੰਗਾ ਦੋ ਚਾਰ ਹੀ ਆ ਪੰਜਾਬ ਦੇ ਵਿੱਚ ਉਹੀ ਚਗਲ ਮਾਰੀ ਜਾਂਦੇ ਨੇ ਉਹੀ ਉਹ ਚੁਟਕਲੇ ਬੋਲੀ ਜਾਂਦੇ ਨੇ ਇਹ ਚੁਟਕਲਿਆਂ ਦਾ ਦੌਰ ਖਤਮ ਹੋਣ ਵਾਲਾ ਹੈ ਚੰਗੇ ਸਿਆਣੇ ਸਿਨੇਮੇ ਦਾ ਦੌਰ ਆਉਣ ਵਾਲਾ ਹੈ ਔਰ ਜਿਹੜਾ ਬੰਦਾ ਚੰਗੀ ਫਿਲਮ ਦੇਣ ਨੂੰ ਫਿਰਦਾ ਉਹਨੂੰ ਲੋਕ ਸਾਹਮਣੇ ਮੂੰਹ ਨਹੀਂ ਲਾ ਰਹੇ ਉਹਨੂੰ ਲੋਕ ਇਗਨੋਰ ਕਰ ਰਹੇ ਨੇ ਉਹਨੂੰ ਲੋਕ ਜਿਹਨੂੰ ਕਹਿ ਸਕਦੇ ਆ ਉਹਨੂੰ ਕੋਈ ਫੰਡ ਨਹੀਂ ਦੇ ਰਿਹਾ ਵੀ ਲੈ ਭਾਈ ਤੂੰ ਫਿਲਮ ਬਣਾ ਲੈ ਕੀ ਏਡੇ ਵੱਡੇ ਵੱਡੇ ਕਲਾਕਾਰ ਲਹਿਲ ਸਾਹਿਬ ਜੀ 100-100 ਕਰੋੜ ਰੁਪਏ ਦੀਆਂ ਫਿਲਮਾਂ ਦਾ ਬਣਾਉਣ ਵਾਲੇ ਕੀ ਇਹ 1 ਕਰੋੜ ਰੁਪਈਆ 2 ਕਰੋੜ ਦੀ ਕੋਈ ਇਹੋ ਜਿਹੀ ਫਿਲਮ ਨਹੀਂ ਬਣਾ ਸਕਦੇ ਚੱਲੇ ਨਾ ਚੱਲੇ ਬਾਅਦ ਦੀ ਗੱਲ ਹੈ ਲੇਕਿਨ ਸਵਾਲ ਹੁਣ ਇੱਕ ਮਿੰਟ ਬਿਲਕੁਲ ਗਿੱਪੀ ਗਰੇਵਾਲ ਐਡਾ ਵੱਡਾ ਕਲਾਕਾਰ ਕਦੇ ਵਾਰਨਿੰਗ 1 ਬਣਾ ਦਿੰਦਾ ਕਦੇ ਵਾਰਨਿੰਗ 2 ਬਣਾ ਦਿੰਦਾ ਕਦੇ ਵਾਰਨਿੰਗ 3 ਬਣਾ ਦਿੰਦਾ ਲੋਕਾਂ ਨੂੰ ਪੁੱਠੇ ਪਾਸੇ ਨੌਜਵਾਨ ਲਾਈ ਜਾਂਦੇ ਨੇ ਗੈਂਗਸਟਰ ਬਾਅਦ ਨੂੰ ਪ੍ਰਮੋਟ ਕਰ ਰਹੇ ਨੇ ਲੋਕ ਪਹਿਲਾਂ ਤਾਂ ਇਹਨਾਂ ਦੇ ਬੈਨ ਲੱਗਣਾ ਚਾਹੀਦਾ ਪਹਿਲਾਂ ਤਾਂ ਇਹਨਾਂ ਨੂੰ ਰੋਕਣਾ ਚਾਹੀਦਾ ਵੀ ਤੁਸੀਂ ਇਦਾਂ ਦੀ ਫਿਲਮ ਨਹੀਂ ਡਿਜ਼ਾਈਨ ਕਰ ਸਕਦੇ ਸਿੰਗਰ ਐਕਟਰ ਇੱਕ ਜ਼ਿੰਮੇਵਾਰ ਵਿਅਕਤੀ ਨੇ ਸਮਾਜ ਦੇ ਸਾਡੇ ਸ਼ਹਿਰੀ ਨੇ
उन्होंने इस तरह की फिल्म देने का कोई हक नहीं। कॉमेडी दो चले ना चले बाद की गल है, तुम सोशल फिल्म दो बाद की गल है, लेकिन तुम जेल दिखा रहे हो, तुम गैंगस्टर दिखा रहे हो, तुम बड़ी बड़ी रिवॉल्वर दे थिएटरिकल प्रोमो दे रहे हो, तुम यह वट इज दिस की हो रहा है पंजाबी सिनेमा लहर साहब जी। दौर जिहड़ा है ना पंजाबी सिनेमे का यह खात्मे वाले पासे जा रहा है, यह कोई ऊंचाई वाले पासे नहीं जा रहा। हुण मनमोहन सिंह है जी आयान बनाई मिट्टी बाजा मारती बनाई हो बहुत सोहनिया फिल्म बनाई है, उस बेचारे ने बेला करके घरे बिठाता गल कोई फिल्म नहीं मिल रही। हरभजन मान जो चंगी फिल्म दिता सी हरभजन मान ने सिनेमा खड़ा किया ज्यौदा किया मरे सिनेमे सजान पाई वो फिल्म तुम देख नहीं चाहते। बिल्कुल तुम गल कही, मैं गल कहनी चाहता सी जी जिस वेले जो पंजाबी सिनेमा यह भैड़े दौर से उदो पसंद नहीं करते तो उन्होंने जी चुकन का सब तो पहला मनमोहन सिंह ते भजन मान दे उत्ते सेरा जांदा। इन्होंने पंजाबी सिनेमे नूं फिर मतलब अपने पैरां सिर करन वास्ते यतन कीते। ठीक है लोगों के अंदर तुसीं इदां गल कहिंदे हो ना कि जिहड़ियां चंगीआं फिल्मां बणदीआं उन्हां फिल्मां वल लोगों का ध्यान घट है। सवाल इस गल दा कि लोगों के मनां दे अंदर इह गल आ गई कि सारीआं जिहड़ियां फिल्मां ने उह इक्को ही कंसैप्ट ते बणीआं होईआं ने, इक्को तरह दीआं बणीआं होणगीआं, ते लोगों का ध्यान फिल्मां नालों हुण हटना शुरू हो गया क्योंकि सिनेमा महंगा हो गया। उत्थे जो भी कितने एनालिसिस की गल आती है ना जो फिल्म चलती है तो उत्थे कितने ये नहीं आती भी चंगी फिल्म का चंगी, उत्थे सिर्फ आती है भी किन्ने करोड़ का बिजनेस किया, 7 करोड़ का किन्ना किया, 40 करोड़ का किन्ना किया, हुण जी बिजनेस जिहड़ा है वह 100 करोड़ वो कंपीटिशन है फिल्म दे मतलब जिहड़ी है वो इस गल नहीं भी लोगों ने किन्ना सहयोग दे रहे हैं की उन्हें आप दिता उत्थे ते बिजनेस है। उन्होंने हर फिल्म जी है व्यापारक तौर पर बनाने का हिया किया, चाहे जो मर्जी कर गैंगस्टर बना रिवाल्वर लैन हथियार लैन कुछ लैन पिछे गए। तुम्हें पता पंजाब दे सरकार ने यह जिन्ने भी गीत या फिल्म से जिन्हों के हथियार की गल की जाती उत्ते पाबंदी लाने की गल की अज तक एक भी आर्टिस्ट नहीं एक भी सिनेमे का कोई बंदा नहीं जिदे खिलाफ वो पंजाब सरकार ने कुछ परचा दर्ज किया हो। कानून तो बनाने बहुत सौखे ने, सेंसर बोर्ड है जिन्हों सेंसर करना उन्होंने तो सेंसर बोर्ड सेंसर नहीं करता, तो जिहड़ियां फिल्मां किथे इनकलाबी पद्धर दे उत्ते ने जिवें हुण साडी सराभा फिल्म आई जिहदे च पंजाबी दी मतलब सब तो वड्डे उस महान योधे की एक गाथा जिन्हें देश की कुरबानी की होवे छोटी उम्र च फांसी के रस्ते नूं चुम्मिया होवे ते अज उहदी सेंसर ने सीन कट्टण वास्ते उहनूं रोक लिया सी पिछे जे। सो कहण दा भाव अज यह आ कि सानू बिजनेस परपज के नाल छड के सगो पंजाबी लोगों दीआं जो डिमांड ने लोग जो चाहते ने उदां दा साडा जिहड़ा ला वो साडा कंसैप्ट होवे उदां दीआं फिल्मां होण ते फिल्मां दा दौर लगातार रफ्तार वजों ना होवे कि उन्हें दे देणियां मैं दे दिया उन्हें फिल्म दे देणी मैं दे दिया। हुण दिवाली दा त्यौहार आ गया तुसीं किन्ने सारे इकट्ठे चला दिओ, लोगों की जेब वल वेखो लोगों की मतलब जिहड़ी आ स्थिति वेखो उन्हां नूं रोटी खाने वास्ते उन्हां कोल पैसे नहीं वो खरे किदां अपने गुजारा करते हैं, तो तुहाडियां फिल्मां रोज़ कहड़ा वेखण जाऊगा कोई होया महीने छिया महीने च एक फिल्म आई लोगों नूं इंतजार हुंदा कि यार फिल्म बन रही है फिल्म वेखांगे तो उस दो चौं महीने च 18 होर आ गईआं। सो इहदे नाल सब तो वड्डा नुकसान तां प्रोड्यूसर दा, तो मैं प्रोड्यूसर नूं बेनती करूंगा कि तुहाडी पंजाब नूं लोड़ है जे कोई शक नहीं तुहाडे कोल रुपईए ने तुसीं कमाओ लाओ पर इहने इन्हें जिहड़े वड्डे आर्टिस्ट ने जिन्हां दा काम ही सिर्फ 7-10-12 आर्टिस्ट ने जिहड़े अपने दुआले सिनेमे नूं कमाई जांदे ने, आर्टिस्ट उह वी ने जिहड़े विचारे एडे वधिया ने जिहड़े थिएटर दे आर्टिस्ट ने जिहड़े कम भालदे फिरदे ने, अज उह 1 करोड़ च बंदा लैण वाला जिहड़ा बंदा उह 1 लख च बंदा मिल जांदा। सो इहो जिहे बंदिआं नूं अपणीआं फिल्मां च मतलब पात्रता दिओ जिहड़े विचारे अजे उभर रहे ने उठ रहे ने उन्हां नूं इह वड्डिआं ने तो तुहाडी छिल ला ला के रख देनी है। सो उन्हां नूं कोई फर्क नहीं पैंदा कोई फिल्म चले ना चले, उन्हां दे कंपनियां बनाईआं कंपनियां बना के अपनियां जिहड़ियां फिल्मां अज चपाल आ गया जां होर एमाजोन आ गया उहदा नहीं चलू अहीं उन्हां नूं वेच देंगे उत्थों पैसे पूरे कर लांगे। सो जिहड़ी इह मतलब ओटीटी है इह इस बेसिस दे उत्ते बिजनेस पार्ट सारा कुछ हो रहा। सो चंगा होवे जे इस दौर नूं खत्म होण तों बचाउणा सब तों जरूरत इस गल दी आ कि असीं इहनूं अपने सिनेमे नूं पंजाबी सिनेमे नूं बचा लईए ते बचाउण च सब तो वड्डी जिम्मेवारी साडी जिहड़ी आ उह आर्टिस्टां दी है क्योंकि उहनां दा रुजगार है, जे तुसीं अपना रुजगार ही खत्म कर लोगे तो उहदा कोई फायदा नहीं होना। सो इस करके रुजगार नूं बचा लो। मैं उह आर्टिस्ट ही वेखे ने सतीश कौल वर्गे
जिन्होंने पंजाबी सिनेमे नूं बहुत वड्डा हंगारा दिता और कम किया। तो जिदों वो चरे उन्हां दी मौत होनी सी, जदों उन्हां दे आर्थिक हालत इन्ने विगड़ गए तो उन्होंने जिहड़ा सी बजुर्ग आश्रम दे विच जाके सहारा लैणा पिया। बहुत अजिहे चांदी राम वर्गे आर्टिस्ट वेखे ने जिन्हां ने पंजाबी साहित दा पंजाबी लोक गीत दा जां तुंबी दे नाल जां गायकी दे विच अपना जिहड़ा सब तों पहला पैर रखिया सी ओह चांदी राम नूं मरदिआं असीं खुद अपने अक्खीं वेख्या उन्हां दी की हालत होई सी। सो इदां दे बहुत आर्टिस्ट ने जिन्हां आर्टिस्टां दा हालात बहुत माड़े आ गए। सो असीं चाहुंदे आ कि इदां दा कोई दौर ना आवे जिस दौर दे नाल साडे आर्टिस्ट साडा जिहड़ा पंजाबी साहित नाल जुड़े हुए साडे कलाकार ने जां साडा कैमरा है जां साडा होर साडा सारा सिस्टम साडा हैगा इह फेर जिहड़ा ਉਹ ਮਤਲਬ ਅਗਲੇ ਪੱਧਰ ਦੇ ਉੱਤੇ ਚਲ ਜੇ। ਸੋ ਇਸ ਕਰਕੇ ਇਹਨੂੰ ਬਚਾਉਣ ਦੀ ਸਖਤ ਜ਼ਰੂਰਤ ਹੈ। ਲੈਲ ਸਾਹਿਬ ਜੀ ਜਿਹੜਾ ਪ੍ਰੋਡਿਊਸਰ ਹੁੰਦਾ ਨਾ ਜਦੋਂ ਉਹਦੇ ਨਾਲ ਗੱਲਬਾਤ ਕਰਦੇ ਆ ਵੀ ਕਿਵੇਂ ਆ ਭਾਜੀ ਹੁਣ ਨਾ, ਉਹ ਕਹਿੰਦਾ ਵੀ 2 ਕਿੱਲੇ 3 ਕਿੱਲੇ ਤਾਂ ਮੈਂ ਜ਼ਮੀਨ ਦੇ ਵੇਚੇ ਨੇ ਜੀ, ਇੱਕ ਮੇਰੀ ਜਗਰਾਮ ਵਾਲੀ ਕੋਠੀ ਵਿਕ ਗਈ ਜੀ, ਬਾਕੀ ਜਿਹੜਾ ਮੇਰਾ ਕੈਨੇਡਾ ਵਾਲਾ ਪੰਪ ਸੀ ਉਹ ਵੀ ਵਿਕ ਗਿਆ ਜੀ। ਹੁਣ ਜੇ ਆਪਾਂ ਕਿਸੇ ਆਰਟਿਸਟ ਨਾਲ ਗੱਲ ਕਰਦੇ ਹਾਂ ਨਾ, ਬਿਲਕੁਲ ਪਹਿਲੀ ਗੱਲ ਚਲੋ ਆਰਟਿਸਟ ਗੱਲ ਹੀ ਨਹੀਂ ਕਰਦਾ ਹੈ ਨਾ, ਬਿਲਕੁਲ ਜੀ ਉਹਦਾ ਅਖਬਾਰਾਂ ਦਾ ਹੀ ਪਤਾ ਲੱਗਦਾ ਹੈ ਵੀ ਇਹਨੇ ਜੀ ਪਹਿਲਾਂ ਤਾਂ ਇੱਕ ਬੰਗਲਾ ਮੋਹਾਲੀ ਚ ਪਾਇਆ ਸੀ, ਦੂਜਾ ਬੰਗਲਾ ਇਹਨੇ ਬਾਹਰ ਹੋਰ ਕਿਤੇ ਪਾ ਲਿਆ ਜੀ ਜੀ। ਸੋ ਬੰਗਲੇ ਤੇ ਕੋਠੀਆਂ ਪੈ ਰਹੀਆਂ ਵੱਡੇ ਕਲਾਕਾਰਾਂ ਦੀਆਂ, ਬਿਲਕੁਲ ਬਿਲਕੁਲ। ਕੈਨੇਡਾ ਸੈੱਟ ਹੋ ਗਿਆ, ਕੋਈ ਅਮਰੀਕਾ ਸੈੱਟ ਹੋ ਗਿਆ, ਕੋਈ ਯੂਕੇ ਲੈ ਸਭ ਧਿਆਨ ਦੇ ਜੀ ਉੱਥੇ ਸੈੱਟ ਹੋ ਗਿਆ, ਲੇਕਿਨ ਪ੍ਰੋਡਿਊਸਰ ਦੀ ਜਿਹੜੀ ਜਾਇਦਾਦ ਆ ਉਹ ਵਿਕਣੀ ਸ਼ੁਰੂ ਹੋਈ ਪਈ ਹੈ। ਇਹ ਭਾਈ ਕੀ ਕਾਰਨ ਹੈ? ਕਾਰਨ ਇਹਦਾ ਇਹੀ ਹੈ ਕਿ ਜੇ ਤੁਸੀਂ ਨਹੀਂ ਸੁਧਰੇ ਨਾ ਇੰਨੀਆਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਅਮਾਉਂਟਸ ਲੈਣ ਵਾਸਤੇ ਤਾਂ ਪ੍ਰੋਡਿਊਸਰਾਂ ਨੂੰ ਪ੍ਰੋਡਿਊਸਰਾਂ ਦਾ ਅੰਤ ਹੋਣਾ ਸੁਭਾਵਿਕ ਹੈ। ਜਿਹੜੇ ਤਾਂ ਵੱਡੇ ਬਿਲਡਰ ਨੇ ਉਹ ਤਾਂ ਹੁਣ ਮਰੇ ਪਏ ਨੇ, ਕਿਉਂਕਿ ਬਿਲਡਰਾਂ ਦੇ ਉੱਤੇ ਲਿਟੀਗੇਸ਼ਨਾਂ ਇੰਨੀਆਂ ਨੇ, ਜੁਰਮਾਨੇ ਇੰਨੇ ਨੇ, ਸਰਕਾਰਾਂ ਨੇ ਦਬਦਬਾ ਇੰਨਾ ਪਾਇਆ ਪਿਆ, ਉਹ ਤਾਂ ਹੁਣ ਪੈਸੇ ਲਾਉਂਦੇ ਨਹੀਂ। ਜਿਹੜੇ ਕੋਈ NRI ਪੈਸੇ ਲਾਉਂਦਾ ਵੀ ਹੈ ਫਿਲਮ 'ਤੇ ਹੈ ਨਾ, ਜਾਂ ਕੋਈ ਹੋਰ ਕੋਈ, ਇਹਨੂੰ ਮੁਰਗਾ ਫਸਾਉਣਾ ਕਹਿੰਦੇ ਲਹਿਲ ਸਾਹਿਬ। ਇਹਦੇ ਵਿੱਚ ਦਲਾਲ ਨੇ ਫਿਰ ਕਈ ਕਿਸਮ ਦੇ, ਹਨਾ ਜੀ। ਸੁਣਨ ਵਾਲੀ ਗੱਲ ਹੈ, ਬਿਲਕੁਲ ਵੀ ਜੀ ਮੇਰੀ ਇਹਦੇ ਨਾਲ ਗੱਲ ਕਰਾਈ, ਇਹਦੀ ਜੋ ਦੋ ਸੀ, ਫਿਰ ਉਹਨੂੰ ਨਾ ਸਬਜ਼ ਬਾਗ ਦਿਖਾਉਂਦਾ ਪ੍ਰੋਡਿਊਸਰ ਨੂੰ, ਜਿਹੜਾ ਨਵਾਂ ਪ੍ਰੋਡਿਊਸਰ ਹੁੰਦਾ ਵੀ ਉਹ ਦੇਖੋ ਐਗਜ਼ੈਂਪਲਾਂ ਦਿੰਦਾ ਵੀ ਕੈਰੀਅਰ ਜੱਟਾ 3 ਨੇ ਦੇਖੋ 125 ਕਰੋੜ ਕਮਾ ਲਿਆ, ਹਾਲਾਂਕਿ ਉਹਨੇ ਕਮਾਈ ਨਹੀਂ। ਫਿਰ ਜੀ ਮਸਤਾਨੇ ਫਿਲਮ ਨੇ ਜੀ 70-80 ਕਰੋੜ ਕਮਾ ਲਿਆ, ਬਹੁਤ ਚੱਲੀ ਫਿਲਮ, ਹੁਣ ਜੀ ਉਹ OTT ਤੇ ਫਲਾਣੇ ਵੇਚਣਗੇ, ਉੱਥੋਂ ਹੁਣ 1 ਕਰੋੜ ਰੁਪਇਆ ਆ ਜਾਓ, ਇੱਥੋਂ 1 ਕਰੋੜ ਆ ਜਾਓ, ਉਹ ਕੇਜਰੀਵਾਲ ਵਾਲੀ ਗੱਲ ਵੀ 33,000 ਕਰੋੜ ਪੰਜਾਬ ਨੂੰ ਇਹ ਤੋਂ ਆ ਜਾਓ, 34 ਉੱਥੋਂ ਆ ਜਾਓ। ਇਹ ਸਬਜ਼ ਬਾਗ ਦਿਖਾ ਕੇ ਨਾ ਜਦੋਂ ਬੰਦਾ ਪ੍ਰੋਡਿਊਸਰ ਇਹ ਸੋਚਦਾ ਵੀ ਲੈ ਯਾਰ ਫਿਲਮ ਬਣਾਉਣ 'ਚ ਤਾਂ ਫਾਇਦੇ ਬਹੁਤ ਹੈ, ਅਗਲਾ ਕਹਿੰਦਾ ਵੀ ਯਾਰ ਦੇਖ ਮੇਰੀ ਸੁਣ ਗੱਲ, ਮੇਰੇ ਕੋਲ 8-9 ਕਰੋੜ ਤਾਂ ਪਿਆ ਮੇਰੇ ਕੋਲ, ਲੈ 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 ਬਣ ਜੂ 8 ਕਰੋੜ ਤੋਂ ਵੀ ਆਪਾਂ ਫੱਟੇ ਚੱਕ ਦੇਵਾਂਗੇ। ਦੇ ਦਲਾਲ ਦਾ ਕੰਮ ਹੈ, ਹੁਣ ਦਲਾਲ ਵਿੱਚ 5%, 4%, 10% ਦਾ ਆਪਣਾ ਰੱਖਣਾ ਹੀ ਰੱਖਣਾ ਸੁਭਾਵਿਕ ਹੈ ਨਾ, ਉਹਨੂੰ 5-4 ਲੱਖ ਰੁਪਇਆ 10 ਲੱਖ ਰੁਪਇਆ ਦੇ ਤਾ ਆਪਾਂ, ਉਹਦਾ ਕੰਮ ਤਾਂ ਹੋ ਗਿਆ ਖਤਮ। ਲੈਲ ਸਾਹਿਬ ਜੀ ਉਹਨੇ ਪ੍ਰੋਡਿਊਸਰ ਫਸਾ ਤਾ, ਪਹਿਲੀ ਮੂਵਮੈਂਟ ਕਿੱਥੋਂ ਸ਼ੁਰੂ ਹੁੰਦੀ ਹੈ? ਫਿਰ ਪ੍ਰੋਡਿਊਸਰ ਨਾਲ ਮੀਟਿੰਗਾਂ ਸ਼ੁਰੂ ਹੁੰਦੀਆਂ, ਫਿਰ ਉਸ ਬਾਅਦ ਆਰਟਿਸਟ ਸਾਈਨ ਹੁੰਦੇ, ਆਪਾਂ ਜੀ ਆਹ ਲਵਾਂਗੇ, ਆਪਾਂ ਜੀ ਆਹ ਵੀ ਲਵਾਂਗੇ, ਉਹ ਨਹੀਂ ਨਹੀਂ ਭਾਜੀ ਆਪਾਂ ਇਹ ਵੀ ਲਵਾਂਗੇ, ਹੁਣ ਸਾਰਿਆਂ ਦੀ ਅਮਾਊਂਟ ਰਲਾ ਕੇ ਉਹ ਬਣ ਜਾਂਦੀ ਹੈ 20-22 ਕਰੋੜ। ਬਿਲਕੁਲ ਠੀਕ ਹੈ ਜੀ, ਲਓ ਜੀ ਫਿਰ ਅਗਲਾ ਕਹਿੰਦਾ ਵੀ 20-22 ਕਰੋੜ ਰੁਪਇਆ ਤੇ ਕੋਈ ਲੱਗੂਗਾ, ਤਾਂ ਗੱਲ ਫਿਰ ਉਹ ਅਗਲਾ ਸੋਚਣਾ ਸ਼ੁਰੂ ਕਰਦਾ ਵੀ ਚਲੋ ਜਿੱਥੇ 8 ਕਰੋੜ ਦਾ ਜਗਾੜ ਕੀਤਾ ਉੱਥੇ ਫਿਰ ਉਹ ਇੱਕ ਗਾਹਾਂ ਵਾਲਾ ਬੰਦਾ ਫਸਾਉਂਦਾ ਵੀ ਤੂੰ ਵੀ ਆ ਜਾ, ਠੀਕ ਹੈ ਵੀ ਚੇਨ ਚੱਲਦੀ ਹੈ ਫਿਰ ਵੀ ਤੂੰ ਵੀ ਆ ਜਾ ਇਹ ਫਿਲਮ, ਫਿਰ ਉਹਨੂੰ ਸਬਜ਼ ਬਾਗ ਦਿਖਾਏ ਜਾਂਦੇ ਨੇ ਫਿਲਮ 'ਚ ਪ੍ਰੋਫਿਟ ਬਹੁਤ ਹੈ, ਜਿੰਨਾ ਆਊਗਾ ਆਪਾਂ ਵੰਡ ਲਾਂਗੇ। 8 ਕਰੋੜ ਵਾਲਾ ਹੋਰ ਫਸ ਗਿਆ, ਹੁਣ ਫਿਰ ਉਹ 16 ਕਰੋੜ 'ਚ ਫੇਰ ਨਹੀਂ ਨਿਬੜੀ, ਫਿਰ ਤੀਜਾ ਸਬਜ਼ ਬਾਗ ਦਿਖਾਉਣ ਵਾਲਾ ਫਸਦਾ, ਫਿਰ ਦਲਾਲੀ ਚੱਲਦੀ ਹੈ, ਉਹ ਵੀ ਫਸ ਗਿਆ। ਕੁੱਲ ਮਿਲਾ ਕੇ 20-22 ਕਰੋੜ ਰੁਪਏ ਦੇ ਵਿੱਚ ਪ੍ਰਮੋਸ਼ਨ ਪਾ ਕੇ ਸਿਨੇਮੇ ਤੱਕ ਟਿਕਟ ਖਿੜਕੀ ਤੱਕ ਫਿਲਮ ਲਿਆਉਂਦੇ ਨੇ। ਕਿਸਮਤ ਚੰਗੀ ਹੈ ਕਈ ਪ੍ਰੋਡਿਊਸਰਾਂ ਦਾ, ਲੱਕ ਬੜਾ ਅੱਛਾ ਹੁੰਦਾ, ਫਿਲਮ ਚੱਲ ਜਾਂਦੀ ਹੈ, ਪੈਸੇ ਵਾਪਸ ਆ ਗਏ, NRI ਆਉਂਦੇ ਨੇ ਨਾ, ਕਈ ਡੋਬ ਦੇ ਵੀ ਉਹਨਾਂ ਨੂੰ ਵੀ ਇਦਾਂ ਦੀਆਂ ਜਿਹੜੀਆਂ ਨੇ ਉਹ ਸਬਜ਼ ਬਾਗ ਉਠਾਏ ਜਾਂਦੇ ਨੇ। ਹਾਂਜੀ ਸਿਕਿਉਰਿਟੀ ਦੀ ਗੱਲ, ਸੋ ਕਹਿਣ ਦਾ ਭਾਵ ਸਿਕਿਉਰਿਟੀ ਜਿਹੜੀ ਹੈ ਨਾ ਉਹ ਇਦਾਂ ਦੀ ਲਈ ਫਿਰਦੇ ਨੇ ਉਹ, ਜਿੱਦਾਂ ਦੇ ਮਤਲਬ ਮੈਂ ਕਹਿੰਦਾ ਵੀ ਕਈਆਂ ਮੰਤਰੀਆਂ ਕੋਲ ਵੀ ਨਹੀਂ ਹੋਣੀ ਤੇ ਡਰ ਕਾ, ਮੈਨੂੰ ਤੇ ਇੱਕ ਨਹੀਂ ਸਮਝ ਆਉਂਦੀ ਆਰਟਿਸਟ ਪੰਜਾਬੀ ਸੱਭਿਆਚਾਰ ਦੀ ਸੇਵਾ ਕਰ ਰਹੇ ਨੇ, ਵਿਆਹ 'ਚ ਤੁਸੀਂ ਗਾਉਣ ਜਾ ਰਹੇ ਹੋ, ਤੁਹਾਨੂੰ ਕੀ ਲੋੜ ਪੈਂਦੀ ਆ? ਮੈਂ ਤੇ ਹੈਰਾਨ ਆ, ਏਦਾਂ ਡਰ ਪੈਦਾ ਕਰ ਦਿੰਦੇ ਨੇ ਜਦੋਂ ਆਰਟਿਸਟ ਜਿਹੜੇ ਸਟੇਜ ਤੇ ਆਉਂਦੇ ਨੇ ਤੇ ਲੋਕ ਸਹਿਮ ਜਾਂਦੇ ਨੇ, ਉਦੋਂ ਆਰਟਿਸਟ ਨੂੰ ਕੀ ਸੁਣਨਾ, ਉਹ ਤਾਂ ਸਹਿਮੇ ਹੋਏ ਨੇ, ਉਦੋਂ ਉਹਨਾਂ ਦੇ ਬਾਂਸਰਾਂ ਦੇ ਡੌਲੇ ਵੇਖ ਵੇਖ ਕੇ ਡਰੀ ਜਾਂਦੇ ਨੇ। ਸੋ ਮੈਂ ਉਹਨਾਂ ਆਰਟਿਸਟਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਇਹ ਡਰ ਕਿਉਂ ਜਿਹੜਾ ਉਹ ਲੋਕਾਂ 'ਚ ਦਹਿਸ਼ਤ ਕਿਉਂ ਪਾਉਣ ਸ਼ੁਰੂ ਕਰ ਦਿੱਤੀ? ਆਮ ਤੌਰ 'ਤੇ ਤੁਸੀਂ ਮਾਰਕੀਟਾਂ ਤੁਰੇ ਫਿਰਦੇ ਹੋ, ਉਦੋਂ ਤੁਹਾਨੂੰ ਕੋਈ ਡਰ ਨਹੀਂ। ਸੋ ਡਰ ਪੈਦਾ ਨਾ ਕਰੋ ਜੀ, ਤੁਸੀਂ ਆਪਣੀ ਜ਼ਿੰਦਗੀ ਸੁਖਾਲੀ
ਕਿਤੇ ਮੈਂ ਕਈ ਵਾਰ ਕੋਈ ਆਰਟਿਸਟ ਇਹੋ ਜਿਹਾ ਨਹੀਂ ਜਿਹੜਾ ਮੇਰੀ ਸਟੇਜ ਤੇ ਨਾ ਗਾ ਗਿਆ ਹੋਵੇ। ਜੇ ਮੈਂ ਸਰਦੂਲ ਦੀ ਗੱਲ ਕਰਾਂ, ਸਿਕੰਦਰ ਦੀ ਗੱਲ, ਸਕੂਲ ਸਿਕੰਦਰ ਦੀ ਗੱਲ ਕਰਾਂ, ਮਾਨਕ ਸਾਹਿਬ ਦੀ ਗੱਲ ਕਰਾਂ, ਸਦੀਕ ਸਾਹਿਬ ਦੀ ਗੱਲ ਕਰਾਂ, ਜਾਂ ਵਾਰਸ ਸਾਹਿਬ ਦੀ ਗੱਲ ਕਰਾਂ, ਮਨਮੋਹਨ ਵਾਰਸ ਦੀ ਗੱਲ ਕਰਾਂ, ਬੱਬੂ ਮਾਨ ਦੀ ਉਸ ਵੇਲੇ ਦੀ ਗੱਲ ਕਰਾਂ ਜਦੋਂ ਬੱਬੂ ਮਾਨ ਸਾਨੂੰ 500 ਰੁਪਇਆ ਦੇ ਕੇ ਵੀ ਪਰਚੀ ਕਟਾ ਕੇ ਗਾਲ ਗਾਉਂਦਾ ਸੀ, ਸਾਡੇ ਕੋਲ ਆਉਂਦਾ ਸੀ, ਜਾਂ ਭਗਵਾਨ ਭਜਨ ਮਾਨ ਦੀ ਗੱਲ ਕਰਾਂ। ਮੈਂ ਤਿੰਨਾਂ ਤਿੰਨਾਂ ਆਰਟਿਸਟਾਂ ਦੀ ਗੱਲ ਕਰਾਂ, ਬਹੁਤ ਸਾਰੇ ਆਰਟਿਸਟ, ਘੱਟੋ ਘੱਟ 200 ਆਰਟਿਸਟ ਜਿਹੜੇ ਨੇ ਉਹ ਸਾਡੀ ਮੋਹਾਲੀ ਸਟੇਜ ਤੇ, ਮੇਰੀ ਸਟੇਜ ਤੇ ਪਰਫਾਰਮ ਹੋ ਕੇ ਗਏ ਨੇ। ਅੱਜ ਦੁਨੀਆ ਪੱਧਰ ਤੇ ਉਹ ਐਸਟੈਬਲਿਸ਼ ਨੇ, ਪਰ ਅੱਜ ਉਹਨਾਂ ਦਾ ਮਾਹੌਲ ਸਿਸਟਮ ਨੇ ਚੇਂਜ ਕਰਤਾ। ਅੱਜ ਉਹ ਵੀ ਆਪਣੇ ਆਪ ਨੂੰ ਇਹ ਦਿਖਾਉਣ ਵਾਸਤੇ ਗੈਂਗ ਦੇ ਮਤਲਬ ਬੜੇ ਬੜੇ ਬਾਂਸਰ ਨਾਲ ਲੈ ਕੇ ਜਾਂਦੇ ਨੇ, ਡਰ ਪੈਦਾ ਕਰਦੇ ਨੇ। ਭਰਾਓ, ਡਰ ਨਾ ਪੈਦਾ ਕਰੋ, ਲੋਕਾਂ ਦੇ ਤੁਸੀਂ ਸਿੰਗਰ ਹੋ, ਆਰਟਿਸਟ ਹੋ, ਲੋਕਾਂ ਦਾ ਮਨੋਰੰਜਨ ਕਰਦੇ ਹੋ, ਤੇ ਤੁਸੀਂ ਇੰਨੇ ਖਰਚੇ ਨਾ ਵਧਾਓ। ਤੁਸੀਂ ਆਓ, ਉਹ ਕਿਸੇ ਨੇ ਕਿਤੇ ਸਾਡਾ ਇੱਕ ਆਰਟਿਸਟ ਆ ਕਰਮਜੀਤ ਅਨਮੋਲ, ਆਪਣਾ ਬੱਗਾ, ਉਹਨੇ ਕੱਛ ਦਾ ਇੱਕ ਲੰਗੋਜੇ ਨੇ, ਉਹ ਹਰ ਥਾਂ ਲੰਗੋਜੇ ਵਜਾਉਂਦਾ ਬਿਨਾਂ ਪੈਸੇ ਲਿਆ। ਉਹ ਸੰਗੀਤ ਦਾ ਪ੍ਰੇਮੀ ਹੈ। ਇਦਾਂ ਦੇ ਪ੍ਰੇਮੀ ਪੈਦਾ ਕਰੋ ਵੀ ਤੁਸੀਂ ਸੰਗੀਤ ਨੂੰ ਅੱਗੇ ਲੈ ਕੇ ਆਓ, ਆਵਾਜ਼ ਨੂੰ ਅੱਗੇ ਲੈ ਕੇ ਆਓ। ਤੁਸੀਂ ਇਹਨੂੰ ਵਪਾਰਕ ਨਾ ਬਣਾਓ, ਬਾਕੀ ਲੋਕ ਨੇ ਤੁਹਾਨੂੰ ਆਪਣੇ ਮਾਨਕ ਸਾਹਿਬ ਲੋਕੀ ਪੈਸੇ ਨਹੀਂ ਦਿੰਦੇ, ਸਦੀਕ ਸਾਹਿਬ ਨੂੰ ਲੋਕੀ ਪੈਸੇ ਨਹੀਂ ਦਿੰਦੇ। ਸਾਨੂੰ ਅੱਜ ਵੀ ਯਾਦ ਆ, ਅਸੀਂ ਜਦੋਂ ਛੋਟੇ ਸਾਂ ਤੇ ਅਸੀਂ ਕੰਧਾਂ ਟੱਪ ਟੱਪ ਕੇ ਪਿੰਡੋ ਸਕੂਲੋਂ ਭੱਜ ਭੱਜ ਕੇ ਇਹਨਾਂ ਨੂੰ ਸੁਣ ਜਾਂਦੇ ਹੁੰਦੇ ਸਾਂ। ਸਾਡਾ ਮਨੋਰੰਜਨ ਦਾ ਸਾਧਨ ਸਿਰਫ ਇਹ ਹੀ ਸਾਡੇ ਕੋਲ, ਠੀਕ ਹੈ। ਸੋ ਇਸ ਕਰਕੇ ਸਾਰੇ ਆਰਟਿਸਟਾਂ ਨੂੰ ਸਾਡੇ ਹੱਥ ਜੋੜ ਕੇ ਵੀ ਬੇਨਤੀ ਹੈ ਵੀ ਭਰਾਓ, ਇੱਕ ਕਲਾ ਨੂੰ ਕਲਾ ਦੇ ਰੂਪ ਚ ਰੱਖੋ, ਕਲਾ ਨੂੰ ਵਪਾਰਕ ਨਾ ਬਣਾਓ, ਨਹੀਂ ਤੇ ਪੰਜਾਬ ਜਿਹੜਾ ਉਹ ਫੇਰ ਤੁਹਾਨੂੰ ਜਿਹੜਾ ਮਤਲਬ ਉਹ ਮੌਕਾ ਨਹੀਂ ਦੇਵੇਗਾ। ਸੋ ਅੱਜ ਤੁਹਾਡੇ ਹੱਥ ਚ ਹੈ ਪੰਜਾਬੀ ਸਿਨੇਮਾ, ਪੰਜਾਬੀ ਜਗਤ ਸਿਨੇਮਾ ਨੂੰ, ਪੰਜਾਬੀ ਸਿਨੇਮੇ ਨੂੰ ਬਚਾਉਣਾ, ਪੰਜਾਬੀ ਗੀਤਕਾਰੀ ਨੂੰ ਬਚਾਉਣਾ, ਪੰਜਾਬੀ ਸੰਗੀਤ ਨੂੰ ਬਚਾਉਣਾ, ਤੇ ਤੁਸੀਂ ਸਭ ਕੁਝ ਕਰ ਸਕਦੇ ਹੋ, ਅਸੀਂ ਤੁਹਾਡੇ ਨਾਲ। ਬਿਲਕੁਲ ਜੀ, ਅਸੀਂ ਉਹਨਾਂ ਆਰਟਿਸਟਾਂ, ਸਾਡਾ ਇਸ ਪ੍ਰੋਗਰਾਮ ਨੂੰ ਰਿਕਾਰਡ ਕਰਨ ਦਾ ਮਕਸਦ ਇਹ ਨਹੀਂ ਕਿ ਅਸੀਂ ਕਿਸੇ ਦਿੱਤਾ ਵੇਲਾ, ਅਗਰ ਕੋਈ ਇਦਾਂ ਦਾ ਸੋਚਦਾ ਹੈ ਤਾਂ ਉਹ ਬਿਲਕੁਲ ਨਾ ਸੋਚੇ। ਸਾਡਾ ਉਹਨਾਂ ਕਲਾਕਾਰਾਂ ਅੱਗੇ ਇਤਜ਼ਾ ਹੈ, ਬੇਨਤੀ ਹੈ ਕਿ ਕਿਰਪਾ ਕਰਕੇ ਆਪਣੇ ਪ੍ਰਾਈਸ, ਆਪਣੇ ਰੇਟਾਂ ਨੂੰ ਘੱਟ ਕਰਨ, ਤਾਂ ਜੋ ਇਸ ਪੰਜਾਬੀ ਸਿਨੇਮਾ ਨੂੰ ਜਿਉਂਦਾ ਰੱਖਿਆ ਜਾ ਸਕੇ। ਕਿਉਂਕਿ ਜੇ ਤੁਸੀਂ ਪੰਜਾਬੀ ਬੋਲੀ, ਪੰਜਾਬੀ ਜ਼ੁਬਾਨ ਦੀ ਗੱਲ ਕਰਦੇ ਹੋ ਤਾਂ ਤੁਹਾਨੂੰ ਕੰਟਰੋਲ ਰੇਟਾਂ 'ਤੇ ਫਿਲਮ ਬਣਾਉਣੀ ਪੈਣੀ ਪੈਣੀ ਹੈ। ਹਾਲਾਂਕਿ ਤੁਸੀਂ ਬਹੁਤ ਪੈਸਾ ਕਮਾ ਲਿਆ, ਲੇਕਿਨ ਹੁਣ ਅੱਜ ਲੋੜ ਹੈ ਪੰਜਾਬੀ ਸਿਨੇਮੇ ਨੂੰ ਸਹੀ ਫਿਲਮਾਂ ਦੇਣ ਦੀ, ਪੰਜਾਬੀ ਲੋਕਾਂ ਨੂੰ ਇੱਕ ਠਹਿਰਾਅ ਵਾਲੀਆਂ ਫਿਲਮਾਂ ਦੇਣ ਦੀ। ਸੋ ਕਿਰਪਾ ਕਰਕੇ ਜੇ ਤੁਸੀਂ ਸਾਡੀ ਇਹ ਬੇਨਤੀ ਨੂੰ ਕਬੂਲ ਕਰਦੇ ਹੋ ਤਾਂ ਤੁਸੀਂ ਖਰਚਿਆਂ 'ਚ ਕਟੌਤੀ ਕਰੋ, ਤਾਂ ਜੋ ਪ੍ਰੋਡਿਊਸਰ ਨੂੰ ਵੀ ਸੁੱਖ ਦਾ ਸਾਹ ਆਵੇ ਔਰ ਪ੍ਰੋਡਿਊਸਰ ਵੀ ਇਹ ਸੋਚੇ ਵੀ ਅਗਲੀ ਫਿਲਮ ਮੈਂ ਬਣਾਉਣੀ ਹੈ। ਨਹੀਂ ਤਾਂ ਫਿਰ ਕੀ ਹੈ, ਅੱਜ 20 ਪ੍ਰੋਡਿਊਸਰ ਭੱਜੇ ਨੇ, ਕੱਲ੍ਹ 30 ਭੱਜਣਗੇ, ਅਤੇ ਅਲਟੀਮੇਟ ਫਿਰ ਤੁਸੀਂ ਟੈਲੀ ਫਿਲਮਾਂ 'ਤੇ ਆਓਗੇ, ਫਾਇਦਾ ਕੀ ਹੈ। ਦੇਖੋ, ਸਿੰਗਰ ਦਾ ਕੋਈ ਨੁਕਸਾਨ ਹੈ ਨਹੀਂ, ਜਿਹੜੇ ਸਿੰਗਰ ਐਕਟਰ ਨੇ ਉਹਨਾਂ ਦੀ ਜਿਹੜਾ ਬਾਜ਼ਾਰ ਹੈ ਉਹ ਫਿਲਮਾਂ ਨਹੀਂ ਚੱਲੂਗਾ, ਤੁਹਾਨੂੰ ਕੋਲ ਗਾਇਕੀ ਹੈਗੀ ਹੈ। ਲੇਕਿਨ ਕੈਮਰਾਮੈਨ ਕੋਲ ਸਿਰਫ ਕੈਮਰੇ ਕਰ ਸਕਦਾ, ਕੈਮਰਾਮੈਨ ਭੰਗੜੇ ਨਹੀਂ ਪਾ ਸਕਦਾ, ਟੈਕਨੀਸ਼ੀਅਨ ਜਿਹੜੇ ਆਰਟ ਡਾਇਰੈਕਟਰ ਨੇ ਉਹ ਸਿਰਫ ਆਰਟ ਡਾਇਰੈਕਟ ਹੀ ਕਰ ਸਕਦੇ ਨੇ, ਬਾਕੀ ਵਿਵਸਾਏ ਦੇ ਨਾਲ ਜੁੜੇ ਲੋਕਾਂ ਨੂੰ ਭੁੱਖੇ ਨਾ ਮਾਰੀਏ ਆਪਾਂ, ਕਿਰਪਾ ਕਰਕੇ ਉਹਨਾਂ ਵਾਸਤੇ ਰੁਜ਼ਗਾਰ ਰਹਿਣ ਦੀਏ। ਸੋ ਮੇਰੀ ਬੇਨਤੀ ਹੈ, ਚੰਗੇ ਸਿਨੇਮੇ ਨੂੰ ਆਪਾਂ ਅੱਗੇ ਪ੍ਰਮੋਟ ਕਰੀਏ, ਮਾੜੇ ਸਿਨੇਮੇ ਨੂੰ ਆਪਾਂ ਥੋੜ੍ਹਾ ਜਿਹਾ ਪਿੱਛੇ ਲੈ ਕੇ ਜਾਈਏ, ਔਰ ਫਿਲਮਾਂ 'ਚ ਠਹਿਰਾ ਲੈ ਕੇ ਆਈਏ। ਜਲਦੀ ਜਲਦੀ ਫਿਲਮਾਂ ਰਿਲੀਜ਼ ਕਰਨ ਦੇ ਚੱਕਰ ਦੇ ਵਿੱਚ ਅਸੀਂ ਪ੍ਰੋਡਿਊਸਰਾਂ ਨੂੰ ਬਰਬਾਦ ਨਾ ਕਰੀਏ। ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਚਰਚਾ ਕਿੱਦਾਂ ਦੀ ਲੱਗੀ? ਆਪਣੇ ਵਿਚਾਰ, ਆਪਣੇ ਸੁਝਾਅ ਸਾਨੂੰ ਜ਼ਰੂਰ ਦੇ ਦਿਆ ਕਰੋ। ਕੱਲ੍ਹ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ 'ਤੇ, ਤਦ ਤੱਕ ਲਈ ਇਜਾਜ਼ਤ ਦੇ ਦਿਓ, ਰੱਬ ਰਾਖਾ।